जस पंजाबी देख रहे हो सारे दर्शकों नूं मेरे वालों प्यार दी सति श्री अकाल ते स्वागत इस स्पेशल प्रोग्राम दे विच हर संडे तुहाडे नाल जुड़ के इस प्रोग्राम दे विच तुहानूं एक इहो जी संस्था बारे दसदे आं जो जिथे पंजाब दी गल आंदी है मैं कहिंदी इंडिया दे विच जिन्हां दा कोई नहीं हैगा अक्सर जो सब तों लोड़मंद हुंदे आ उहनां दी सेवा दे विच इह संस्था लगी हुई है किन्ने डेकेड्स तों ते जदों इस संस्था की सेवा की गल आती है जो इन्हों की नीड्स हैगी उस चीज़ की गल आती है किस तरह कम्यूनिटी सपोर्ट कर सकती है इस संस्था के मिशन नू ते की कुछ अपडेट्स तुहाडे लई शेयर कर सकते हैं मिशन दे संस्था के टीम मैंबर्स वो सारी चीज़ों की गल् इस प्रोग्राम दे विच हुंदियां सो एक बार फिर सारिआं नू स्वागत ते मैं साढ़े अज के पैनल नू वेलकम करना चाहनी हाँ प्रोग्राम दे विच सब तो पहले साडे सारे पैनलिस्ट दा स्वागत वाहिगुरु जी का खालसा वाहिगुरु जी की फतेह साडे पैनल दे विच जो साडे नाल जुड़े है उन्हां दी मैं इंट्रोडक्शन करा दिंदी हां सब तो पहले मैं इंट्रोड्यूस करना चाहनी हां इंडिया तो साडे नाल जुड़ रहे हैं जगजीत सिंह जी जिन्हां नूं प्यार दे नाल काका जी भी कहा जाता है बिकॉज ये जिथे बाबा इकबाल जी की सेवादारा की गल आती है काका जी बाबा जी दे बाबा इकबाल जी दे पहले पुत्र भी कहे जाते हैं 17 साल की उम्र तो लगे हुए है इस संस्था बड़ू साहब कलगी ट्रस्ट की सेवा दे विच कदी व्याह नहीं किया जिस तरह ये संस्था जदों अज इन्नी फैल गई इन्नी ज़्यादा बिल्डिंग्स इंस्टीट्यूशन स्कूल्स कॉलेजेस खड़े हो चुके हैं इस संस्था दे विच काका जी नूं ये मनिया ने कि एक एक इट दे उत्ते इन्हां दा रोल रहा है इन्होंने ओवरसी की है खास करके कंस्ट्रक्शन दे विच साडे नाल एक वड्डे सपोर्ट ते एक वड्डे लेवल दे डोनर भी अज जुड़े हैं शिकागो इलिनॉइस तो गुरचरण सिंह जज साहब मेजर गुरचरण सिंह जज भी इन्हां नूं कहा जांदा है तुसीं अपनी सर्विस कीती है सो थैंक यू फॉर ज्वाइनिंग अस गुरचरण सिंह जी साडे नाल बड़ू साहब की टीम तो जुड़े हैं जसपाल सिंह जी एंड ऑफ कोर्स रविदीप कौर मुक्ता जी एक बार फिर सारे नूं स्वागत काका जी मैं तुहाडे नाल शुरू करना चाहनी हाँ बिकॉज अज जो जिस तरह के हालात इंडिया दे विच डिवेलप हो रहे हैं पिछले पूरे साल तो कोविड करके ते हुन जदों इंडिया दे विच सैकेंड वेव आ रही है कोविड की फाइनैंशियल जो डोनेशन जो फीसा आंदियां सीगियां वो चीज़ां ते बहुत रुकावट पै गई है अज जदों इस संस्था नूं डोनर्स दी होर भी ज़्यादा सपोर्ट हैगी ताकि बाबा इकबाल जी का जो मिशन बच्चों नूं पढ़ाना पंजाब नूं बचाना वो ना रुके उहदे बारे तुसीं सानूं की दस सकदे हो प्रोग्राम की शुरुआत दे विच काका जी वाहिगुरु जी का खालसा वाहिगुरु जी की फतेह दास ही सारिआं नूं बेनती करना चाहुंदा है जो इस वेले पंजाब या इंडिया दे जिथे भी अपने स्कूल हान खास करके हालात पिछलियां फीसां असीं 35% माफ कीतियां कोविड नूं देखदे हुए पर फिर भी पेरेंट्स ने आपो अपनियां डिमांड्स एक असीं खुला चिट्ठी भी दित्ती कि जे इस तों वध भी किसी नूं लोड़ है तां तुसीं अपनी डिमांड या अपनी एप्लीकेशन स्कूल प्रिंसीपल नूं दे सकदे कुछ तो जेन्युइन केस होंगे ने कुछ इतने इंडिया का एक रिवाज है भी उसकी माफ होगी तो मेरी क्यों नहीं पैसा जेब च हैगा भी है तां भी इस तरह के हालात च बहुत ज्यादा तुसीं समझो 50% ही सी कलैक्शन हो सकी बाकी नहीं हो सकी क्योंकि हालात इस तरह के सी कुछ नीडी सी कुछ रीसी सी रीस वाले भी सी हुण जिवें स्कूल खुले जागी भी चलो इस साल बड़ा अच्छा सिस्टम चल पाएगा जो पिछले साल में चल रहा सी तां मुश्किल नाल कोई 15 दिन स्कूल खुले 15 दिन तो बाद फिर बंद हो गए ते हुण माता पिता भी परेशान ने अपनी जगह ते बच्चे परेशान ने क्योंकि बच्चों लिए घर बहना बहुत मुश्किल है माता पिता नूं बच्चे घर संभालना उस तो मुश्किल है
ਆਨਲਾਈਨ ਪੜ੍ਹਾਈ ਕਰਵਾਉਣੀ ਉਹ ਹੋਰ ਮੁਸ਼ਕਲ ਹੈ ਇੰਡੀਆ ਦੇ ਸਿਸਟਮ ਮੁਤਾਬਕ, ਪਰ ਪਰਮਾਤਮਾ ਦੀ ਦਇਆ ਨਾਲ, ਮਹਾਂਪੁਰਸ਼ਾਂ ਦੀ ਦਇਆ ਨਾਲ ਇੱਕ ਐਸਾ ਸਕੂਲ ਅਕਾਲ ਅਕੈਡਮੀ ਹੈ ਜਿਹੜੇ ਕਿ ਫਾਈਨਲ ਐਗਜ਼ਾਮ ਲੈ ਚੁੱਕਾ ਹੈ ਤੇ ਔਰ ਰਿਜ਼ਲਟ ਜਿਹੜੇ ਨੇ ਦੇ ਚੁੱਕਾ ਹੈ। ਸ਼ਾਇਦ ਹੀ ਕੋਈ ਹੋਰ ਸਕੂਲ ਹੋਏਗਾ ਜਿਨ੍ਹਾਂ ਨੇ ਐਗਜ਼ਾਮ ਲਏ ਹੋਣ। ਇਹ ਪਿੰਡਾਂ ਦੀ ਪੜ੍ਹਾਈ ਦੇ ਵਿੱਚ ਬਹੁਤ ਪਹਿਲਗਰੀ ਵਿੱਚ ਸੰਸਥਾ ਨੂੰ ਮਿਲਦੀ ਹੈ ਵੀ ਇਹਨਾਂ ਨੇ ਸਿਲੇਬਸ ਪੂਰਾ ਕਰਾ ਕੇ ਐਗਜ਼ਾਮ ਲਏ ਨੇ ਔਰ ਰਿਜ਼ਲਟ ਦਿੱਤਾ ਹੈ। ਸ਼ਾਇਦ ਇੰਡੀਆ ਦਾ ਹੋਰ ਕੋਈ ਸਕੂਲ ਨਾ ਹੋਵੇ ਜਿਨ੍ਹਾਂ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮੇਂ ਸਿਰ, ਕਿਉਂਕਿ 10 ਮਾਰਚ ਤੋਂ ਲੋਕਡਾਊਨ ਫਿਰ ਦੁਬਾਰਾ ਹੋ ਗਿਆ ਸੀ ਤੇ ਹੁਣ ਦੇ ਜਿਹੜੇ ਹਾਲਾਤ ਨੇ ਆਪ ਜੀ ਵੀ ਸਾਰੇ ਜਾਣਦੇ ਜੀ, ਰੋਜ਼ ਨਿਊਜ਼ ਸੁਣ ਰਹੇ ਜੀ, ਇਸ ਵੇਲੇ ਹਾਲਾਤ ਬਹੁਤ ਨਾਜ਼ੁਕ ਜਾ ਰਹੇ ਹਨ। ਮਾਂ ਪਿਓ ਸਹਿਬਿਆ ਹੋਇਆ ਹੈ, ਇਹ ਬੱਚੇ ਸਹਿੰਦੇ ਹੋਏ ਨੇ, ਪੇਰੈਂਟਸ ਸਹਿੰਦੇ ਹੋਏ ਨੇ ਤੇ ਕੀ ਹੋਏਗਾ। ਖਾਸ ਕਰਕੇ ਟਰਾਂਸਪੋਰਟਰ ਜਿਹੜੇ ਕਿ ਸਾਰਾ ਸਾਲ ਆਪਣੀਆਂ ਗੱਡੀਆਂ ਦੇ ਟੈਕਸ ਭਰਦੇ ਰਹੇ, ਸਾਰਾ ਸਾਲ ਉਹਨਾਂ ਗੱਡੀਆਂ ਨੂੰ ਸੰਭਾਲ ਕੇ ਡਰਾਈਵਰਾਂ ਨੂੰ ਸੈਲਰੀਆਂ ਦੇ ਕੇ ਸੰਭਾਲਦੇ ਰਹੇ, ਹੁਣ ਫਿਰ ਸਮਾਂ ਆਇਆ ਫਿਰ ਸਾਰੇ ਦਾ ਸਾਰਾ ਆਪਣੇ ਕੋਲ ਲਗਭਗ 1600 ਵਹੀਕਲ ਜੋ ਬੱਸਾਂ ਨੇ ਉਹ ਕਿਰਾਏ ਤੇ ਚੱਲਦੀਆਂ, ਉਹ ਸਾਰੇ ਵਿਚਾਰੇ ਉਹ ਵੀ ਪਰੇਸ਼ਾਨ ਹਨ। ਹਾਲਾਤ ਅੱਛੇ ਨਹੀਂ ਹਨ, ਪਰ ਜਿਹੜੀ ਮਜ਼ਬੂਰੀ ਹੈ ਜਿੱਥੇ ਕਿ ਆਪਾਂ ਨੂੰ ਸਕੂਲ ਅਪਗ੍ਰੇਡ ਕਰਾਉਣੇ ਹਨ, ਸਕੂਲ ਅੱਗੇ ਨਿਊ ਅਫੀਲੇਸ਼ਨ ਲੈਣੀ ਹੈ ਜਦੋਂ 3 ਸਾਲਾਂ ਬਾਅਦ ਲੈਣੀ ਪੈਂਦੀ ਹੈ ਇੰਡੀਅਨ ਸਿਸਟਮ ਦੇ ਵਿੱਚ। ਤੁਸੀਂ ਇਹ ਦੇਖੋ ਵੀ ਪਿਛਲੇ 2020 ਦੇ ਵਿੱਚ 19-20 ਵਿੱਚ ਆਪਾਂ 39 ਸਕੂਲਾਂ ਨੂੰ ਅਪਗ੍ਰੇਡ ਕਰਾਇਆ, ਜਿਹੜਾ ਕਿ ਮੈਕਸੀਮ ਤੋਂ ਮੈਕਸੀਮ ਇੱਕ ਸਕੂਲ ਨੂੰ 20-25 ਲੱਖ ਰੁਪਇਆ ਲੱਗ ਜਾਂਦਾ ਹੈ। ਉਹਨੂੰ ਰੰਗ ਰੋਗਨ ਕਰਵਾਓ, ਹੋਰ ਉਹਦੇ ਫੰਡ ਭਰੋ, ਹੋਰ ਜੋ ਵੀ ਹੁੰਦਾ, ਔਰ 20 ਔਰ 21 ਵਿੱਚ ਜਿਹੜਾ ਬੀਤ ਰਿਹਾ ਹੈ ਬੀਤਿਆ ਹੈ, ਇਹਦੇ 'ਚ ਵੀ ਤਕਰੀਬਨ 30 ਸਕੂਲਾਂ ਨੂੰ ਅਪਗ੍ਰੇਡ ਕਰਾਇਆ ਹੈ ਔਰ ਨਿਊ ਉਹਨਾਂ ਦੀ ਅਫੀਲੇਸ਼ਨ ਜੋ ਹੈ ਨਿਊ ਕਰਵਾਈ ਹੈ। ਜੋ ਉੱਥੇ ਸਾਨੂੰ ਪੈਸਾ ਐਮਰਜੈਂਸੀ ਹੀ ਲਾਉਣਾ ਪੈਂਦਾ ਹੈ, ਬਾਕੀ ਸਾਡੀ ਕੰਸਟਰਕਸ਼ਨ ਸਾਰੀ ਟੋਟਲੀ ਇਸ ਵੇਲੇ ਆਲਮੋਸਟ ਬੰਦ ਹੈ। ਸਾਨੂੰ ਇੱਕੋ ਹੀ ਹੈ ਵੀ ਅਸੀਂ ਆਪਣੇ ਸਟਾਫ ਨੂੰ ਸੈਲਰੀਆਂ ਦੇ ਦਈਏ, ਜੋ ਲੰਗਰ ਚੱਲ ਰਹੇ ਹਨ ਉਹ ਚੱਲਦੇ ਰਹਿਣ, ਔਰ ਬਿਲਡਿੰਗ ਜਿੰਨੀ ਵੀ ਘੱਟੋ ਘੱਟ ਬਣਾਈ ਜਾ ਸਕਦੀ ਹੈ, ਜ਼ਰੂਰਤ ਤੋਂ ਜੋ ਵੀ ਸੰਕੋਚ ਕੀਤਾ ਜਾ ਸਕਦਾ ਉਹਨੂੰ ਕੀਤਾ ਜਾ ਸਕੇ। ਇੱਥੋਂ ਤੀਕਰ ਵੀ ਅਸੀਂ ਕੁਛ ਦੁਬਾਰਾ ਮੂਵ ਕਰਕੇ ਉੱਥੇ ਵੀ ਅਸੀਂ ਐਡਜਸਟਮੈਂਟ ਕਰਦੇ ਹਾਂ, ਤਾਂ ਕਿ ਜੇ ਪੈਸਾ ਨਹੀਂ ਤਾਂ ਪੜ੍ਹਾਈ ਵਿੱਚ ਸਾਡਾ ਕੋਈ ਫਰਕ ਨਾ ਪਏ, ਔਰ ਜਿਹੜੇ ਬਿਲਡਿੰਗਾਂ ਨੇ ਜਾਂ ਹੋਰ ਰੰਗ ਰੋਗਨ ਨੇ ਉਹ ਸਾਰੇ ਰੁਕੇ ਹੋਏ ਨੇ ਇਸ ਵੇਲੇ ਮੌਜੂਦਾ ਹਾਲਾਤਾਂ ਦੇ ਵਿੱਚ। ਔਰ ਅੱਗੇ ਨਵੀਆਂ ਅਕਾਲ ਅਕੈਡਮੀਆਂ ਖੁੱਲਣੀਆਂ ਰੁਕੀਆਂ ਹੋਈਆਂ ਹਨ, ਕਿਉਂਕਿ ਸੰਗਤਾਂ ਚਾਹੁੰਦੀਆਂ ਹਨ ਸਾਡੇ ਆਪਣੇ ਕਸਬਿਆਂ ਚ ਸ਼ਹਿਰਾਂ ਚ ਖੋਲੋ, ਉਹ ਵੀ ਸਾਰੀਆਂ ਰੁਕੀਆਂ ਜੀ। ਤੇ ਇਸ ਵੇਲੇ ਅਸੀਂ ਸਿਰਫ ਟੀਚਰਾਂ ਨੂੰ ਸੈਲਰੀ ਦੇਣ ਨੂੰ ਹੀ ਫੋਕਸ ਕੀਤਾ ਹੋਇਆ, ਔਰ ਜੋ ਨੀਡ ਹੈ ਬਹੁਤ ਜ਼ਰੂਰੀ ਉਸ ਨੂੰ ਹੀ ਫੋਕਸ ਕੀਤਾ ਹੈ। ਪਰ ਅਜੇ ਹਾਲਾਤ ਨਹੀਂ ਪਤਾ ਲੱਗ ਪਾ ਰਹੇ ਵੀ ਪਿਛਲੇ ਸਾਲ ਤੋਂ ਇਸ ਸਾਲ ਉਮੀਦ ਸੀ ਬੱਚੇ, ਪਿਛਲੇ ਸਾਲ ਤਕਰੀਬਨ 10-15% ਬੱਚੇ ਹਰ ਸਕੂਲ ਵਿੱਚ ਘੱਟ ਗਏ ਸੀ, ਕਿਉਂਕਿ ਕੋਈ ਜ਼ਰੂਰਤਮੰਦ ਨਹੀਂ ਸੀ, ਕੋਈ ਉੱਥੋਂ ਆਪਣਾ ਸ਼ਹਿਰ ਛੱਡ ਕੇ ਚਲਾ ਗਿਆ। ਇਸ ਸਾਲ ਵੀ ਹੁਣ ਲੱਗਦਾ ਹੈ ਵੀ ਸ਼ਾਇਦ ਬੱਚੇ ਹੋਰ ਜੋ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਵਿੱਚ ਘੱਟ ਜਾਣ, ਉਸ ਨਾਲ ਵੀ ਜੋ ਫਾਈਨੈਂਸ਼ੀ ਫਰਕ ਪਏਗਾ ਜੀ। ਇਸ ਲਈ ਦਾਸ ਇਹੀ ਦੱਸਣਾ ਚਾਹੁੰਦਾ ਸਾਰੀਆਂ ਸੰਗਤਾਂ ਨੂੰ, ਪੰਜਾਬ ਦੇ ਪਿੰਡਾਂ ਦੇ ਸਕੂਲਾਂ ਦਾ ਜੋ ਅਸੀਂ ਬਾਂਹ ਫੜਨ ਦੀ ਲੋੜ ਹੈ ਉਹ ਬਹੁਤ ਵੱਡੀ ਹੈ ਇਸ ਵੇਲੇ। ਔਰ ਮਜ਼ਬੂਰ ਨੇ ਉਹ ਮਾਤਾ ਪਿਤਾ, ਉਹ ਵੀ ਚਾਹੁੰਦੇ ਨੇ ਵੀ ਜੇ ਅਸੀਂ 8 ਸਾਲ ਬੱਚਾ ਤੁਹਾਡੇ ਅਕੈਡਮੀ ਅਕਾਲ ਅਕੈਡਮੀ ਚ ਪੜ੍ਹਾਇਆ ਹੈ, ਕੋਈ ਕਹਿੰਦਾ ਅਸੀਂ ਤੁਹਾਡਾ ਅਕਾਲ ਅਕੈਡਮੀ ਚ 11 ਸਾਲ ਪੜ੍ਹਾਇਆ ਹੈ ਤੇ ਹੁਣ ਸਾਡੀ ਬਾਂਹ ਫੜੋ। ਹੁਣ ਉਸ ਹਾਲਾਤਾਂ ਚ ਅਜੇ ਸੰਸਥਾ ਮਹਾਂਪੁਰਸ਼ਾਂ ਦੀ ਸੰਸਥਾ ਉਹ ਫੜਦੀ ਹੈ। ਜੇ ਅਸੀਂ ਦੂਸਰੀ ਸਕੂਲ ਵੇਖਦੇ ਹਾਂ DAV ਜਾਂ ਹੋਰ ਜਿੰਨੇ ਸਕੂਲ, ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਫੀਸਾਂ ਪੂਰੀਆਂ ਲੈ ਰਹੇ ਹਾਂ, ਸਾਨੂੰ ਕੋਈ ਮਤਲਬ ਨਹੀਂ। ਪਰ ਜਿੱਥੇ ਗੱਲ ਸੰਸਥਾ ਦੀ ਆ ਜਾਂਦੀ ਹੈ ਉੱਥੇ ਹਰ ਬੰਦਾ ਡਿਮਾਂਡ ਕਰਦਾ ਵੀ ਅਸੀਂ ਤੁਹਾਨੂੰ ਡੋਨੇਸ਼ਨ ਦਿੱਤੀ ਹੈ, ਅਸੀਂ ਤੁਹਾਨੂੰ ਜ਼ਮੀਨ ਦਿੱਤੀ ਹੈ, ਅਸੀਂ ਤੁਹਾਨੂੰ ਹੈਲਪ ਕੀਤੀ ਹੈ, ਤੇ ਅੱਜ ਸਾਨੂੰ ਜ਼ਰੂਰਤ ਹੈ ਸਾਡੀ, ਤੁਸੀਂ ਕਰੋ।
जी ਉਹਨਾਂ ਹਾਲਾਤਾਂ ਇੰਡੀਆ ਤੋਂ ਪੈਸਾ ਜੋ ਡੋਨਰ ਨੇ ਇਸ ਵੇਲੇ ਨਹੀਂ ਹੈ ਰਹਿ ਕਿਉਂਕਿ ਦਿੱਲੀ ਬਹੁਤ ਹਾਲਾਤ ਇਸ ਵੇਲੇ ਨਾਜ਼ੁਕ ਚੱਲ ਰਹੇ ਨੇ, ਬੋਂਬੇ ਬਹੁਤ ਨਾਜ਼ੁਕ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ, ਜੀ ਇਸ ਲਈ ਜਿਹੜੇ ਕੋਈ ਆਪਣੇ ਛੋਟੇ ਇੱਥੋਂ ਦੇ ਸ਼ਹਿਰਾਂ ਦੇ ਵਿੱਚੋਂ ਡੋਨੇਸ਼ਨਾਂ ਆਉਂਦੀਆਂ ਸੀ ਰੂਟੀਨ ਵਿੱਚ, ਗੁਰੂ ਘਰ ਆਉਣਾ ਹੀ ਬਹੁਤ ਘੱਟ ਗਿਆ। ਔਰ ਜਿਹੜਾ ਕਿ ਗੁਰੂ ਘਰ ਆ ਕੇ ਰਾਤ ਰਹਿਣਾ, ਕੀਰਤਨ ਸੁਣਨਾ, ਉੱਥੇ ਸੇਵਾ ਆਪਣੀ ਭਾਵਨਾ ਨਾਲ ਦੇ ਕੇ ਜਾਣੀ, ਉਹ ਸਿਸਟਮ ਬਿਲਕੁਲ ਇਸ ਵੇਲੇ ਆਲਮੋਸਟ 5% ਹੈ, 100% ਤੋਂ 5% ਸਾਰੇ ਗੁਰੂ ਘਰਾਂ। ਜੀ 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 ਜਗਜੀਤ ਸਿੰਘ ਜੀ, ਕਾਕਾ ਜੀ, ਇਹ ਤਾਂ ਯੂ ਨੋ ਜੋ ਤੁਸੀਂ ਡਿਸਕ੍ਰਾਈਬ ਕਰ ਰਹੇ ਹੋ, ਥੈਂਕ ਯੂ ਸੋ ਮਚ, ਤੁਸੀਂ ਕੁਛ ਇਹੋ ਜਿਹੀ ਡਿਟੇਲ ਸਾਡੇ ਨਾਲ ਸ਼ੇਅਰ ਕੀਤੀਆਂ ਜੋ ਮੈਨੂੰ ਨਹੀਂ ਲੱਗਦਾ ਲੋਕੀ ਜਦੋਂ ਸੋਚਦੇ ਆ ਆਮ ਤੌਰ 'ਤੇ ਇੰਨੀ ਵੱਡੀ ਸੰਸਥਾ ਕੀ ਕੁਛ ਨਿੱਕੇ ਨਿੱਕੇ ਕੋਸਟ ਡੇ ਟੂ ਡੇ ਖਰਚੇ ਇਨਵੋਲਵ ਹੁੰਦੇ ਆ, ਬਟ ਸਭ ਤੋਂ ਵੱਡੀ ਜੋ ਇਸ ਵੇਲੇ ਸੇਵਾ ਹੋ ਰਹੀ ਹੈ, ਜੋ ਮੈਂ ਕਹਾਂਗੀ, ਜਿੱਥੇ ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ, ਇਹ ਸੰਸਥਾ ਬੱਚਿਆਂ ਨੂੰ ਪੜ੍ਹਾ ਰਹੀ ਹੈ, ਉਹਨਾਂ ਦੀ ਬਾਹ ਪੜ ਰਹੀ ਹੈ, ਜੋ ਕਿੰਨੇ ਤੁਹਾਡੇ ਹੰਡਰਡਸ ਆਫ ਇੰਪਲੋਈਜ਼ ਹਨ ਜਿਨ੍ਹਾਂ ਦੀ ਤਨਖਾਹਾਂ ਉਹਨਾਂ ਦੇ ਹਾਊਸ ਹੋਲਡ ਚੱਲਦੇ ਹੈ ਸੰਸਥਾ ਕਰਕੇ, ਉਹਨਾਂ ਦੀ ਬਾਤ ਤੁਸੀਂ ਨਹੀਂ ਛੱਡੀ, ਤੇ ਅੱਜ ਮੈਂ ਕਹਾਂਗੀ ਜੋ ਸਾਡੇ ਸਾਡੇ ਦਰਸ਼ਕ ਵੇਖ ਰਹੇ ਹੈ ਉਹਨਾਂ 'ਤੇ ਇਹ ਗੱਲ ਆਉਂਦੀ ਹੈ, ਤੁਸੀਂ ਅਗਰ US, ਕੈਨੇਡਾ, UK, ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜੇ ਹੋ, ਇਹ ਪ੍ਰੋਗਰਾਮ ਵੇਖ ਰਹੇ ਹੋ, ਤੁਹਾਨੂੰ ਬਖਸ਼ਿਸ਼ ਹੈਗੀ, ਮਿਹਰ ਹੈ ਤੁਹਾਡੇ 'ਤੇ ਕਿ ਤੁਸੀਂ ਅਬਰੋਡ ਰਹਿ ਕੇ ਇੱਕ ਵਧੀਆ ਜ਼ਿੰਦਗੀ ਜੀ ਰਹੇ ਹੋ, ਸੈਟਲ ਹੋ, ਤੁਹਾਡੀ ਓਬਲੀਗੇਸ਼ਨ ਬਣਦੀ ਹੈ ਕਿ ਜੋ ਪਿੱਛੇ ਤੁਸੀਂ ਛੱਡ ਕੇ ਆਏ ਹੋ, ਖਾਸ ਕਰਕੇ ਇਹੋ ਜਿਹੀ ਸੰਸਥਾ ਜੋ ਕੰਮ ਕਰ ਰਹੀ ਹੈ, ਉਹਨਾਂ ਦੀ ਸਪੋਰਟ ਅੱਜ ਦੀ ਡੇਟ ਵਿੱਚ ਸਭ ਤੋਂ ਜ਼ਿਆਦਾ ਕੀਤੀ ਜਾਏ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਸਾਰੇ ਸਾਡੇ ਪੈਨਲਿਸਟ ਜੁੜੇ ਰਹੋ, ਵਿਊਅਰਸ ਤੁਸੀਂ ਵੀ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਕੀ ਕੁਛ ਹੋਰ ਅਪਡੇਟਸ ਹਨ ਸੰਸਥਾ ਨੂੰ ਲੈ ਕੇ, ਕਿ ਕਿਸ ਤੇ ਕਿਸ ਤਰ੍ਹਾਂ ਡੋਨਰਸ ਵੱਡੇ ਲੈਵਲ ਤੇ ਸਪੋਰਟ ਪਾ ਰਹੇ ਹੈ, ਇਹਦੀ ਗੱਲ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਜਸ ਪੰਜਾਬੀ ਦੇਖਦੇ ਹੋਏ ਸਾਰੇ ਵਿਊਅਰਸ ਨੂੰ ਬੜੀ ਖੁਸ਼ ਸਵਾਗਤ ਕਰਦੀ ਹਾਂ ਸਾਡੇ ਸਪੈਸ਼ਲ ਪ੍ਰੋਗਰਾਮ ਦੇ ਵਿੱਚ, ਬੜੂ ਸਾਹਿਬ ਕਲਗੀਧਰ ਟਰੱਸਟ ਸੰਸਥਾ ਦੇ ਸੇਵਾਦਾਰਾਂ ਦੇ ਨਾਲ, ਉਹਨਾਂ ਦੇ ਸਪੋਰਟਰਸ ਦੇ ਨਾਲ ਗੱਲ ਹੋ ਰਹੀ ਹੈ, ਤੇ ਸਾਡੀ ਉਮੀਦ ਹੈ ਕਿ ਜਿੱਥੇ ਸਾਡੇ ਵਿਊਅਰਸ ਤੁਹਾਨੂੰ ਬਖਸ਼ਿਸ਼ ਹੈ, ਤੁਹਾਨੂੰ ਮਿਹਰ ਹੈ ਕਿ ਤੁਸੀਂ ਅਬਰੋਡ ਆ ਕੇ US, ਕੈਨੇਡਾ, UK, ਆਸਟ੍ਰੇਲੀਆ ਇਹੋ ਜਿਹੇ ਮੁਲਕਾਂ ਦੇ ਵਿੱਚ ਸੈਟਲ ਹੋਏ ਹੋ, ਤੁਹਾਡੀ ਕੀ ਓਬਲੀਗੇਸ਼ਨ ਬਣਦੀ ਹੈ, ਫਰਜ਼ ਬਣਦਾ ਹੈ ਉਹਨਾਂ ਦੀ ਸਪੋਰਟ ਕਰਨੀ ਜੋ ਸਭ ਤੋਂ ਲੋੜਵੰਦ ਬੱਚਿਆਂ ਦੀ ਹੋਰ ਲੋਕਾਂ ਦੀ ਸਪੋਰਟ ਕਰਦੇ ਹੈ, ਭਾਵੇਂ ਉਹ ਪੰਜਾਬ ਹੋਏ ਜਾਂ ਵੱਖ ਵੱਖ ਏਰੀਆ ਦੇ ਹੋਰ ਏਰੀਆਜ਼ ਦੇ ਵਿੱਚ ਹੋਏ, ਇਹ ਸੰਸਥਾ ਕੀ ਕੁਛ ਕੰਮ ਕਰੀ, ਕੀ ਸਟਰਗਲਸ ਤੇ ਚੈਲੰਜਸ ਇਹ ਫੇਸ ਕਰ ਰਹੇ, ਉਹਦੀ ਅੱਜ ਗੱਲ ਹੋ ਰਹੀ ਹੈ। ਇੱਕ ਵਾਰੀ ਫਿਰ ਮੈਂ ਆਪਣੇ ਪੈਨਲ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਕਾਕਾ ਜੀ ਸਾਡੇ ਨਾਲ ਇੰਡੀਆ ਤੋਂ ਜੁੜ ਰਹੇ ਹੈ, ਤੁਹਾਡਾ ਸਵਾਗਤ। ਗੁਰਚਰਨ ਸਿੰਘ ਚੱਜ ਜੀ ਤੁਸੀਂ ਸ਼ਿਕਾਗੋ ਤੋਂ ਸਾਡੇ ਨਾਲ ਜੁੜ ਰਹੇ ਹੋ, ਤੇ ਜਸਪਾਲ ਸਿੰਘ ਜੀ ਤੇ ਮੁਕਤਾ ਜੀ ਤੁਸੀਂ ਵੀ ਯੂਨਾਈਟਿਡ ਸਟੇਟਸ ਵਿੱਚ ਸਾਡੇ ਨਾਲ ਜੁੜ ਰਹੇ ਹੋ, ਸਾਰਿਆਂ ਨੂੰ ਇੱਕ ਵਾਰੀ ਫਿਰ ਸਵਾਗਤ। ਕਾਕਾ ਜੀ ਤੁਸੀਂ ਇਸ ਸੰਸਥਾ ਦੇ ਨਾਲ, ਤੁਹਾਨੂੰ ਪਿਆਰ ਦੇ ਨਾਲ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਬਾਬਾ ਇਕਬਾਲ ਸਿੰਘ ਜੀ ਦੇ ਸਭ ਤੋਂ ਪਹਿਲੇ ਪੁੱਤਰ ਸੀ, 17 ਸਾਲ ਤੋਂ ਜੁੜੇ ਹੋਏ ਹੋ, ਤੁਹਾਡੀ ਸੇਵਾ ਕੰਸਟਰਕਸ਼ਨ ਖਾਸ ਕਰਕੇ ਬਿਲਡਿੰਗਸ ਜੋ ਇੰਨੀ ਜ਼ਿਆਦਾ ਹੁਣ ਇੰਸਟੀਟਿਊਸ਼ਨ ਦੇ ਵਿੱਚ ਬਣੀਆਂ ਹਨ ਉਹਦੇ ਤੁਸੀਂ ਓਵਰਸੀ ਕੀਤਾ ਹੈ ਉਸ ਕੰਮ ਨੂੰ, ਤੇ ਇਹ ਜੋ ਕੰਮ ਹੋਇਆ ਹੈ ਅਫਕੋਰਸ ਜਿੱਥੇ ਇਹ ਸੰਸਥਾ ਨੇ ਇੱਕ ਬਹੁਤ ਹੀ ਫਾਈਨੈਂਸ਼ੀਅਲ ਐਫੀਸ਼ੀਐਂਸੀ ਦੇ ਨਾਲ ਲੋਨਸ ਲੈ ਕੇ ਤਾਂ ਕਿ ਕੰਮ ਤੇਜ਼ੀ ਨਾਲ ਹੋਏ, ਉਹਦੇ 'ਚ ਕੋਈ ਰੁਕਾਵਟ ਨਾ ਆਏ ਕੀਤੀ ਹੈ, ਇਹਦੇ ਵਿੱਚ ਫਿਰ ਵੀ ਜੋ ਡੋਨਰਸ ਹੈਗੇ ਖਾਸ ਕਰਕੇ ਅਬਰੋਡ ਤੋਂ ਜੋ ਡੋਨਰਸ ਫਾਈਨੈਂਸ਼ਲੀ ਸਪੋਰਟ ਕਰਦੇ ਆ, ਉਹਨਾਂ ਦੀ ਕਿੰਨੀ ਵੱਡੀ ਦੇਣ ਹੈ, ਤੇ ਇਸ ਗੱਲ ਦੇ ਨਾਲ ਮੈਂ ਹੁਣ ਇਨਵਾਈਟ ਕਰਨਾ ਚਾਹੁੰਦੀ ਹਾਂ ਗੁਰਚਰਨ ਸਿੰਘ ਚੱਜ ਜੀ, ਜਿਨ੍ਹਾਂ ਨੇ ਰੀਸੈਂਟਲੀ 20,000 ਦੀ ਸੇਵਾ ਪਾਈ ਹੈ, ਐਂਡ ਆਈ ਮੀਨ ਸਾਡੇ ਵਿਊਅਰਸ ਨੂੰ ਇੰਸਪਾਇਰ ਹੋਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ, ਕਿ ਇੱਕ ਤਾਂ ਜਦੋਂ ਸਾਡੇ ਕਮਿਊਨਿਟੀ ਨੇ ਤਰੱਕੀ ਕੀਤੀ ਹੈ ਕਿ ਉਸ ਤਰੱਕੀ ਨੂੰ ਆਪ ਤੱਕ ਨਹੀਂ ਰੱਖਿਆ, ਉਸ ਤਰੱਕੀ ਨੂੰ ਜੋ ਤੁਹਾਡਾ ਦਸਵੰਤ ਹੈ ਉਸ ਤੋਂ ਵੀ ਵੱਡ ਵੱਡ ਕੱਢ ਕੇ ਸ਼ੇਅਰ ਕੀਤਾ, ਸੇਵਾ ਪਾਈ ਹੈ। ਤੇ ਗੁਰਚਰਨ ਸਿੰਘ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ। ਸਭ ਤੋਂ ਪਹਿਲੇ ਮੇਜਰ ਚੱਜ ਤੁਸੀਂ ਸਾਰਿਆਂ ਨੂੰ ਦੱਸੋ ਕਿ ਤੁਹਾਡੀ ਕੀ ਮੋਟੀਵੇਸ਼ਨ ਸੀ, ਕੀ ਤੁਹਾਡਾ ਲਗਾਵ ਹੈ ਇਸ ਸੰਸਥਾ ਦੇ ਨਾਲ, ਤੇ ਇੰਨੀ ਵੱਡੀ ਸੇਵਾ ਤੁਸੀਂ ਕਰ ਰਹੇ ਹੋ, ਕੀ ਤੁਸੀਂ ਇਹਦੇ ਬਾਰੇ ਸਾਨੂੰ ਦੱਸ ਸਕਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਸ ਤਰ੍ਹਾਂ ਅੱਗੇ ਵੀ ਇੱਕ ਵਾਰ ਪਹਿਲਾਂ ਦੱਸਿਆ ਸੀ ਕਿ ਮੈਂ ਲੁਧਿਆਣਾ ਜ਼ਿਲ੍ਹੇ ਨੂੰ ਬਿਲੋਂਗ ਕਰਦਾ,
ਤੇ ਉੱਥੇ 1912 ਵਿੱਚ ਮਾਲਵਾ ਖਾਲਸਾ ਹਾਈ ਸਕੂਲ ਸੰਤ ਅਤਰ ਸਿੰਘ ਜੀ ਨੇ ਬਣਾਇਆ ਸੀ। ਮੈਂ 1953 ਤੋਂ ਗ੍ਰੈਜੂਏਟ ਹੋਇਆ। ਜੋ ਮੈਨੂੰ ਐਜੂਕੇਸ਼ਨ ਮਿਲੀ ਮੈਂ ਮਤਲਬ ਕਾਫੀ ਚੰਗਾ ਕੀਤਾ ਉੱਥੇ। ਉਹ ਤੋਂ ਬਾਅਦ ਫਿਰ ਮੈਂ ਆਰਮੀ ਚਲਾ ਗਿਆ, ਇੰਜੀਨੀਅਰਿੰਗ ਕੀਤੀ ਮੈਂ ਬਿਰਲਾ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ, ਪਿਲਾਨੀ ਤੋਂ। ਉਹ ਤੋਂ ਬਾਅਦ ਆਰਮੀ ਚਲਿਆ ਗਿਆ। ਆਰਮੀ ਤੋਂ ਬਾਅਦ ਫਿਰ ਮੈਨੂੰ ਖਿਆਲ ਆਇਆ ਵੀ ਹੁਣ ਠੀਕ ਹੈ, ਮੈਂ 11 ਸਾਲ ਆਰਮੀ ਨੌਕਰੀ ਕਰਕੇ ਅਮਰੀਕਾ ਆ ਗਿਆ। ਔਰ ਮੈਂ ਵਾਹਿਗੁਰੂ ਦਾ ਬਹੁਤ ਸ਼ੁਕਰ ਗੁਜ਼ਾਰ ਹਾਂ ਕਿ ਮੈਨੂੰ ਚਾਂਸ ਮਿਲਿਆ ਇੱਥੇ ਅਮਰੀਕਾ ਆਉਣ ਦਾ। ਠੀਕ ਹੈ, ਮਿਹਨਤ ਕੀਤੀ, ਹੁਣ ਮੈਨੂੰ 50 ਸਾਲ ਹੋ ਗਏ ਨੇ ਇੱਥੇ ਆਏ ਨੂੰ। ਤੇ ਮੈਂ 30 ਸਾਲ ਤੋਂ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਔਰ ਜੋ ਉਹਨਾਂ ਦੀ ਕਾਰਵਾਈ ਮੈਂ ਦੇਖ ਰਿਹਾ, ਮੇਰਾ ਮਨ ਬਹੁਤ ਖੁਸ਼ ਹੁੰਦਾ ਕਿ ਬਾਬਾ ਜੀ ਦੇ ਵਿਸ਼ਨ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਜੋ ਪਿੰਡਾਂ ਦੇ ਬੱਚੇ ਐਜੂਕੇਸ਼ਨ ਲੈ ਰਹੇ ਨੇ। ਹੁਣ ਜੋ COVID-19 ਹੈ ਉਸ ਕਰਕੇ ਕਾਫੀ ਫਾਈਨੈਂਸ਼ਲੀ ਸਟਰਗਲ ਹੋ ਰਿਹਾ ਹੈਗਾ ਔਰ ਸਾਡੀ ਜੋ ਅਸੀਂ ਬਾਹਰ ਬੈਠੇ ਹਾਂ ਆਲਮੋਸਟ ਹੁਣ ਕਾਫੀ ਅਸੀਂ ਰਿਟਾਇਰ ਹੋ ਚੁੱਕੇ ਹਾਂ। ਸਾਨੂੰ ਚਾਹੀਦਾ ਹੈ ਕਿ ਅਸੀਂ ਜਿੰਨੀ ਹੈਲਪ ਕਰੀਏ ਉਹ ਘੱਟ ਹੈ। ਸੋ ਮੇਰੀ ਤਾਂ ਹੱਥ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਆਪ ਜੋ ਦਸੋਂ ਤੋਂ ਮੈਕਸਿਮਮ ਜੋ ਆਪ ਕਰ ਸਕਦੇ ਹੋ ਗੁਰੂ ਸਾਹਿਬ ਨੂੰ ਭੇਜੋ, ਉਹਨਾਂ ਨੂੰ ਬਹੁਤ ਜ਼ਰੂਰਤ ਹੈ ਇਸ ਵਕਤ। ਕਾਕਾ ਜੀ ਨੇ ਸਭ ਕੁਛ ਦੱਸਿਆ ਕਿਸ ਤਰ੍ਹਾਂ ਡਿਫੀਕਲਟੀਜ਼ ਆ ਰਹੀਆਂ ਨੇ, ਉਹਨਾਂ ਦੀ ਜਿਹੜੀ ਟੀਮ ਹੈ ਔਰ ਬਹੁਤ ਹੀ ਚੰਗੀ ਟੀਮ ਬਾਬਾ ਜੀ ਨੇ ਬਣਾਈ ਹੋਈ ਹੈ। ਡਾਕਟਰ ਗੁਰਵਿੰਦਰ ਸਿੰਘ ਜੀ, ਕਾਕਾ ਜੀ, ਇੱਥੋਂ ਜਿਹੜੀ ਅਮਰੀਕਾ ਦੀ ਟੀਮ ਜੋ ਹੈ, ਮੁਕਤਾ ਜੀ ਤੇ ਜਸਪਾਲ ਸਿੰਘ ਜੀ ਤੇ ਹੋਰ ਜੋ ਨਾਲ ਜੁੜੇ ਹੋਏ ਨੇ, ਸਭ ਮਿਹਨਤ ਕਰ ਰਹੇ ਨੇ ਔਰ ਸਭ ਦਾ ਇਹੀ ਖਿਆਲ ਹੈ ਜਿੰਨਾ ਮੈਕਸੀਮ ਅਸੀਂ ਪੈਸਾ ਉੱਥੇ ਭੇਜ ਸਕਦੇ ਹਾਂ ਸਾਨੂੰ ਭੇਜਣਾ ਚਾਹੀਦਾ ਹੈ। ਮੁਕਤਾ ਜੀ ਨਾਲ ਮੈਂ ਲਾਸਟ ਸੰਡੇ ਜਦੋਂ ਪ੍ਰੋਗਰਾਮ ਤੋਂ ਬਾਅਦ ਮੈਂ ਮੁਕਤਾ ਜੀ ਨਾਲ ਗੱਲ ਕੀਤੀ, ਜੋ ਦੱਸਿਆ ਗਿਆ ਵੀ ਕਿੰਨੀ ਡਿਫੀਕਲਟੀ ਉੱਥੇ ਆ ਰਹੀ ਹੈ। ਮੇਰਾ ਮਨ ਸੱਚੀ ਬਹੁਤ ਖਰਾਬ ਹੋਇਆ ਵੀ ਸਾਨੂੰ ਇਸ ਵਕਤ ਜੋ ਸਾਨੂੰ ਮਦਦ ਕਰਨੀ ਦੀ ਜ਼ਰੂਰਤ ਹੈ ਉਹ ਕਰਨੀ ਚਾਹੀਦੀ ਹੈ। ਸੋ ਮੈਂ ਉਸ ਵਕਤ ਮੁਕਤਾ ਜੀ ਨੂੰ ਕਿਹਾ ਵੀ ਮੈਂ ਕੁਛ ਪੈਸੇ ਇਸ ਹਿਸਾਬ ਲਊਂਗਾ, ਪਰ ਮੈਂ 20-20 ਹਜ਼ਾਰ ਕਿਹਾ ਸੀ। ਹੁਣ ਮੈਂ ਐਕਚੁਅਲੀ ਨਾ ਮੈਂ ਅੱਜ ਖਿਆਲ ਕੀਤਾ ਮੈਂ 20 ਤੋਂ ਜ਼ਿਆਦਾ ਜਿੰਨਾ ਕਰ ਸਕਦਾ ਮੈਂ ਕਰੂੰਗਾ। ਵਾਹ ਜੀ ਵਾਹ। ਆਈ ਹੋਪ ਸਾਰੇ ਜੋ ਸਾਨੂੰ ਵੇਖ ਰਹੇ ਹੋ ਗੁਰਚਰਨ ਸਿੰਘ ਜੀ ਦੀ ਐਗਜ਼ਾਮਪਲ ਨੂੰ ਸੁਣ ਕੇ ਇੰਸਪਾਇਰ ਹੋਣ, ਫੋਲੋ ਕਰਨ ਇਹਨਾਂ ਦੇ ਫੁੱਟਸਟੈਪਸ ਦੇ ਵਿੱਚ। ਜਿੰਨਾ ਮਰਜ਼ੀ ਤੁਸੀਂ ਦੇ ਰਹੇ ਹੋ ਕੁਛ ਨਾ ਕੁਛ ਸੇਵਾ ਜ਼ਰੂਰ ਸਾਰਿਆਂ ਵੱਲੋਂ ਇਸ ਵੇਲੇ ਲੋੜ ਆ। ਆਈ ਮੀਨ ਜਿੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਸਾਡੇ ਲਈ ਤਾਂ ਕੋਵਿਡ ਹੁਣ ਆਪਾਂ ਵੈਕਸੀਨ ਸਾਰਿਆਂ ਨੂੰ ਲੱਗਣੀ ਸ਼ੁਰੂ ਹੋ ਗਈ ਆ ਵੱਡੇ ਲੈਵਲ ਤੇ। ਇੱਥੇ ਫਾਈਨੈਂਸ਼ੀਅਲੀ ਵੀ ਰਿਕਵਰੀ ਸ਼ੁਰੂ ਹੋ ਗਈ ਹੈ, ਇਕੋਨਮੀ ਰਿਕਵਰ ਕਰ ਰਹੀ ਹੈ ਇੰਡੀਆ ਦੇ ਵਿੱਚ। ਲੇਕਿਨ ਜਿੰਨੀ ਵੱਡੀ ਸੈਕਿੰਡ ਵੇਵ ਆ ਰਹੀ ਹੈ ਉਹ ਤਾਂ ਮਤਲਬ ਇਹੋ ਜਿਹਾ ਡਿਸਕ੍ਰਾਈਬ ਕਰੇ ਕਿ ਪਹਿਲੀ ਵੇਵ ਤੋਂ ਪਿਛਲੇ ਸਾਲ ਤੋਂ ਵੀ ਹੋਰ ਮਾੜੀ ਹੋਣੀ ਹੈ। ਉੱਥੇ ਵੈਕਸੀਨ ਦੇ ਕੀ ਹਾਲਾਤ ਆ ਸਾਰਿਆਂ ਨੂੰ ਪਤਾ ਹੈ, ਖਾਸ ਕਰਕੇ ਗਰੀਬਾਂ ਨੇ ਪਿੰਡਾਂ ਦੇ ਵਿੱਚ ਕਿੰਨੇ ਔਖੇ ਕੰਡੀਸ਼ਨ ਹੋਣਗੇ ਤੁਸੀਂ ਇਮੈਜਿਨ ਕਰ ਸਕਦੇ ਹੋ। ਤੇ ਅੱਜ ਅਗਰ ਤੁਸੀਂ ਥੋੜੀ ਜਿਹੀ ਵੀ ਦੇਣ ਤੁਹਾਡੀ ਉਹਨਾਂ ਦੀ ਕੋਈ ਹੈਲਪ ਕਰ ਸਕਦੀ, ਇਸ ਸੰਸਥਾ ਦੀ ਹੈਲਪ ਕਰ ਸਕਦੀ ਹੈ ਜੋ ਉੱਥੇ ਗਰਾਊਂਡ ਲੈਵਲ ਤੇ ਉਹ ਨੀਡਸ ਨੂੰ ਐਡਰੈਸ ਕਰ ਰਹੀ ਹੈ, ਜ਼ਰੂਰ ਕਰੋ। ਮੈਂ ਇੱਥੇ ਵੀ ਮੈਂਸ਼ਨ ਕਰਨਾ ਚਾਹੁੰਦੀ ਹਾਂ ਗੁਰਚਰਨ ਸਿੰਘ ਜੀ, ਤੁਸੀਂ ਬਹੁਤ ਮੋਡੈਸਟ ਤਰੀਕੇ ਨਾਲ ਆਪਣੀ ਸੇਵਾ ਬਾਰੇ ਸਾਨੂੰ ਦੱਸਿਆ, ਜਿੱਥੇ ਅੱਜ ਕਿਸਾਨੀ ਮੁੱਦਾ ਇਹਨੇ ਮੈਂ ਕਹਾਂਗੀ ਸਾਰਿਆਂ ਨੂੰ ਚਿੰਤਿਤ ਕਰ ਰਿਹਾ, ਕੋਈ ਉਹਦਾ ਕੋਈ ਹੱਲ ਨਹੀਂ ਦਿਸ ਰਿਹਾ ਸਾਨੂੰ। ਜੋ ਕਿਸਾਨ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ, ਜੋ ਪੁਰਾਣੇ ਸਮੇਂ ਤੋਂ ਇਹ ਮੁੱਦਾ ਚੱਲਦਾ ਆ ਰਿਹਾ, ਉਹਨਾਂ ਦੀ ਵੀ ਸੇਵਾ ਇਹ ਸੰਸਥਾ ਕਰ ਰਹੀ ਹੈ। ਲਗਭਗ 400-500 ਦੇ ਕਰੀਬ ਬੱਚੇ ਉਨ ਪਰਿਵਾਰਾਂ ਤੋਂ ਜਿਨ੍ਹਾਂ ਦੇ ਵਿੱਚ ਸੂਸਾਈਡ ਹੋਈਆਂ, ਫਾਰਮਰ ਸੂਸਾਈਡ ਹੋਈਆਂ, ਉਹਨਾਂ ਦੀ ਪੜ੍ਹਾਈ ਇਹਨਾਂ ਦਾ ਤੁਸੀਂ ਕਹਿ ਲਓ ਇਹ ਸੰਸਥਾ ਉਹਨਾਂ ਦੀ ਪੜ੍ਹਾਈ ਉਹਨਾਂ ਦਾ ਦੇਖਭਾਲ ਕਰ ਰਹੀ ਹੈ। ਗੁਰਚਰਨ ਸਿੰਘ ਜੀ ਤੁਸੀਂ ਵੀ ਉਹਨੇ ਜੋ ਸ਼ਹੀਦ ਹੋਏ ਹੈ, ਕੁਛ
इस मोर्चे दे विच किसान उन्हां दे बच्चे तुसी कुछ बच्चों की लाइफ टाइम एजुकेशन स्पॉन्सर किया है एक बार फिर यू नो एक बहुत वड्डी सेवा हैगी भावे पुराने समय तो किसानी मुद्दा चलता आ रहा है या अज की डेट विच जो लोड जो नीड्स उभर रही है इस मोर्चे दे विच इस मुद्दे दे विच उन्होंने एड्रेस करी है संस्था इतने एक और छोटी जी ब्रेक भी रखते हैं तुम सारे साढ़े नाल इस तरह जुड़े रहो की कुछ जो यूएसए खास करके यूएसए कैनेडा बैठी हुई संगत है उन्होंने दसना चाहिए स्वागत कर रही हूँ प्रोग्राम काका जी इन जुड़े हैं गुरचरण सिंह जी जो बहुत बड़े लेवल से अपनी सेवा पा रहे हैं डोनेशन उन्होंने हुने ही अनाउंस किया है के 20,000 जिथे पहले कमिट कर चुके थे पिछले हफ्ते हुन काका जी दी गल्लां सुन के होर भी कमिट कर रहे हैं ते स्क्रीन ते लिखी हुई इनफॉरमेशन तुसी नोट कर लो रविदीप कौर मुक्ता जी दे नाल तुसी संपर्क करके उन्हां नूं अपनी सेवा कमिटमेंट दे सकते हो जसपाल सिंह जी मैं थोड़े नाल हुन थोड़ी जी गल करना चाहती हूं क्योंकि तुसी यूएस वसदे हो तुसी देख रहे हो उत्थे दे हालात किस तरह इंप्रूव हो रहे हैं बट इन्हां दे विच जिस तरह दी कंडीशंस हो रही हैं किस तरह दी अड़चना इस संस्था नूं आ रही है ते की तुसी संगत नूं जो इत्थे वसदे साडे कम्युनिटी दे विच सानूं वेख रहे हैं खास करके यूएस कैनेडा उन्हां नूं तुसी की कहना चाहोगे अज दी डेट दे विच किन्नी लोड हैगी उन्हां दी कंट्रीब्यूशन दी हांजी अशमिता जी सारे व्यूअर्स लई वाहिगुरू जी का खालसा वाहिगुरू जी की फतेह जी अशमिता जी ये तो आपां नूं अज सब नूं पता है कि जो हालात इंडिया के हो रहे हैं अज सोशल मीडिया से हर एक तरह की न्यूज़ अपने सामने आ रही है जो किसानों के हालात हो रहे हैं वो आपां नूं सब नूं सामने है साढ़े सारे स्कूल ने जिहड़े बड़ू साहब के सारे पिंडां दे विच ने और किसानों की हालत जी है दिनों दिन वो दर्दनाक होंगी जा रही है उत्थे कोई वह सलूशन नहीं निकल रहा जिहड़े ने अपनी कमाई करनी सी वो तां सड़कां ते बैठे ने सो उन्हां सारे हालातों मुद्दे नज़र रखते हुए इतों के हालात हुण फिर भी चलो वाहगुरू की बख्शिश नाल सुधर रहे हैं साडी इकोनमी वापस आ रही है पिछले साल भी साडी गवर्नमेंट ने इन्ना सपोर्ट किया कि लोगों नूं घट्टो घट्ट दे वर एबल टू यू नो लिव कंफर्टेबल हाँ जी सो इस करके साडा हुण जिहड़ी एड्डी वड्डी संस्था बाबा जी ने इन्नी घालना घाल करके संगतां दे पैसे नाल ही खड़ी हुई है ये संस्था भी जिहड़ी हैगी है ਉਹਦੇ ਪਿੱਛੇ ਸਾਡਾ ਸਭ ਦਾ ਹੀ ਯੋਗਦਾਨ ਹੈ ਸਭ ਦੇ ਸਭ ਨੇ ਇਹਦੇ ਵਿੱਚ ਕੰਟਰੀਬਿਊਟ ਕੀਤਾ ਅਤੇ ਅੱਜ ਇਸ ਸੰਸਥਾ ਨੂੰ ਆਪਣਾ ਫਰਜ਼ ਬਣਦਾ ਵੀ ਆਪਾਂ ਇਸ ਜਿਹੜੇ ਸਮਾਂ ਹੈਗਾ ਉਹਦੇ ਵਿੱਚੋਂ ਲੰਘਾਈਏ ਆਪਣਾ ਹੋਰ ਵੱਧ ਤੋਂ ਵੱਧ ਹੋਰ ਸਪੋਰਟ ਕਰੀਏ ਜਿਸ ਤਰ੍ਹਾਂ ਝੱਜ ਸਾਹਿਬ ਨੇ ਮਤਲਬ ਕਿ ਹੁਣੇ ਆਪਣੀ ਕੰਟਰੀਬਿਊਸ਼ਨ 20,000 ਰੁਪਏ ਨਾਲ ਕਮਿਟ ਕੀਤਾ ਸੀ ਉਹਨੂੰ ਹੋਰ ਵਧਾਇਆ ਵੀ ਚਲੋ ਮੈਂ ਹੋਰ ਵੀ ਵੱਧ ਕਰੂੰਗਾ ਸਾਰੇ ਆਪਾਂ ਜਿੰਨਾ ਵੀ ਹੈ ਵੱਧ ਤੋਂ ਵੱਧ ਯੋਗਦਾਨ ਦੇ ਹੋਰ ਵੀ ਬੜੇ ਤਰੀਕੇ ਨੇ ਪਿਛਲੀ ਵਾਰੀ ਮੈਂ ਤੁਹਾਡਾ ਜੱਸੀ ਮਾਨ ਜੀ ਦਾ ਐਪੀਸੋਡ ਮੈਂ ਸੁਣਿਆ ਸੀ ਉਹਨਾਂ ਦੇ ਨੈਫਿਊ ਨੇ ਮਤਲਬ ਕਿ ਜ਼ਮੀਨ ਆਪਣੀ ਪ੍ਰੋਪਰਟੀ 'ਚ ਉੱਥੇ ਉਹ ਸੰਸਥਾ ਦੇ ਨਾਂ ਦੇ ਉੱਤੇ ਉਹਨਾਂ ਨੇ ਸਿਰਫ ਇੱਥੋਂ ਨੋਟਰੀ ਕਰਕੇ ਉਹਨੂੰ ਪਾਵਰ ਆਫ ਅਟਾਰਨੀ ਦੇ ਦਿੱਤੀ ਸੋ ਦੈਟ ਦੇ ਕੈਨ ਸੈਲ ਇਟ ਅਤੇ ਉਹਨਾਂ ਨੂੰ ਇਸ ਤਰੀਕੇ ਨਾਲ ਹੋਰ ਵੀ ਬੜੇ ਆਪਣੇ ਪੰਜਾਬ ਦੇ ਵਿੱਚ ਲੋਕ ਇੱਥੇ ਬੈਠੇ ਹੋਣਗੇ ਜਿਹੜੇ ਬਾਹਰ ਇੰਡੀਆ ਨਹੀਂ ਜਾਣਾ ਚਾਹੁੰਦੇ ਬਟ ਆਲ ਦੇ ਹੈਵ ਟੂ ਡੂ ਇਜ਼ ਨੋਟਰਾਈਜ਼ ਕਿ ਪਾਵਰ ਆਫ ਅਟਾਰਨੀ ਟੂ ਬੜੂ ਸਾਹਿਬ ਅਤੇ ਉਹ ਇੱਥੋਂ ਨੋਟਰੀ ਕਰਕੇ ਇੱਥੇ ਹੋ ਜਾਂਦੀ ਹੈ ਨੋਟਰੀ ਉਹ ਅਤੇ ਉਹ ਭੇਜ ਸਕਦੇ ਨੇ ਸੰਸਥਾ ਨੂੰ ਉਹ ਇਹ ਵੀ ਜ਼ਰੂਰੀ ਵੀ ਸਾਰੇ ਹੀ ਪੈਸੇ ਉਹਨਾਂ ਨੇ ਡੋਨੇਟ ਕਰਨੇ ਨੇ ਉਹਦਾ ਪੋਰਸ਼ਨ ਡੋਨੇਟ ਕਰ ਸਕਦੇ ਨੇ ਉਹਦਾ ਜਿਹਨੂੰ ਜਿੰਨਾ ਵੀ ਉਹਨਾਂ ਦਾ ਮਨ ਚਾਹੇ ਉਹ ਡੋਨੇਟ ਕਰ ਸਕਦੇ ਨੇ ਬਾਕੀ ਪੈਸੇ ਆਪਣੇ ਵਾਪਸ ਲੈ ਸਕਦੇ ਨੇ ਉਹਨਾਂ ਨੂੰ ਉੱਥੇ ਜਾਣ ਦਾ ਰਹਿਣ ਦਾ ਉਹਨਾਂ ਨੂੰ ਕਸਟਮਰ ਨਾਲ ਨੈਗੋਸ਼ੀਏਟ ਕਰਨ ਦਾ ਕੋਈ ਵੀ ਮਤਲਬ ਕਿ ਉਹਨਾਂ ਦੀ ਹੈਸਲ ਨਹੀਂ ਹੋਏਗੀ ਵਿਚ ਇਜ਼ ਵੈਰੀ ਗੁੱਡ ਬੱਚੇ ਆਪਾਂ ਬੈਠ ਕੇ ਇੱਥੋਂ ਸਪੋਂਸਰ ਕਰ ਸਕਦੇ ਹਾਂ ਇੱਕ ਦੂਸਰੀ ਆਪਸ਼ਨ ਹੈਗੀ ਹੈ ਮਤਲਬ ਕਿ ਸਾਡੇ ਕੋਲ ਉੱਥੇ ਟੀਚਰਾਂ ਦੀ ਸੈਲਰੀ ਵਾਸਤੇ ਆਪਾਂ ਕੰਟਰੀਬਿਊਟ ਕਰ ਸਕਦੇ ਹਾਂ ਸੋ ਇਸ ਤਰੀਕੇ ਨਾਲ ਜਿੰਨੀ ਵੀ ਅਸੀਂ ਮਤਲਬ ਕੰਟਰੀਬਿਊਸ਼ਨ ਕਰੀਏ ਮੇਰੀਆਂ ਬੇਟੀਆਂ ਅਸ਼ਮਿਤਾ ਜੀ ਉੱਥੋਂ ਹੀ ਪੜ੍ਹੀਆਂ ਨੇ ਦੋ ਬੇਟੀਆਂ ਦੀ ਜੋਬ ਲੱਗੀ ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਕਿ ਮਤਲਬ ਦੋ ਜੋਬ ਕਰਦੀਆਂ ਨੇ ਅਤੇ ਉਹਨਾਂ ਨੇ ਵੱਧ ਤੋਂ ਵੱਧ ਬੱਚੇ ਸਪੋਂਸਰ ਕੀਤੇ ਨੇ ਵੱਡੀ ਬੇਟੀ ਨੇ 9 ਬੱਚੇ ਸਪੋਂਸਰ ਕੀਤੇ ਹੋਏ ਨੇ ਸੋ ਜਿੱਦਾਂ ਮਤਲਬ ਕਿ ਇਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਵੀ ਅਸੀਂ ਜਿੰਨਾ ਵੀ ਹੈ ਮਤਲਬ ਕਿ ਆਪਣਾ ਯੋਗਦਾਨ ਪਾਈਏ ਸਭ ਤੋਂ ਵੱਡੀ ਜਿਹੜਾ ਅਸੀਂ ਕਹਿ ਲਓ ਵੀ ਸੋਸਾਇਟੀ ਨੂੰ ਜੇ ਅਸੀਂ ਅਪਲਿਫਟ ਕਰ ਸਕਦੇ ਹਾਂ There's only one way, that is education. Provide them education. Let them stand on their own feet. That's the only way we can you know, make this change in the society. Please, go ahead. Haan ji, haan ji. Te je assi ek wari donate karke kise nu thode bahut paise de vi devange, they still need again and again.
ਸੋ ਇਸ ਕਰਕੇ ਦਿਸ ਇਸ ਮਤਲਬ ਬਹੁਤ ਵੱਡਾ ਕਾਜ ਹੈ ਜੇ ਆਪਾਂ ਇਹਨੂੰ ਓਵਰਆਲ ਸਮਝੀਏ ਤਾਂ ਜੀ ਜੀ ਐਂਡ ਜਸਪਾਲ ਸਿੰਘ ਜੀ ਤੁਸੀਂ ਯੂ ਨੋ ਇਹ ਇਹ ਆਪਦੇ ਬੱਚਿਆਂ ਦੀ ਗੱਲ ਕੀਤੀ ਉਹ ਉੱਥੇ ਪੜ੍ਹੇ ਹੋਏ ਹੈ ਕਾਕਾ ਜੀ ਸਾਨੂੰ ਦੱਸਦੇ ਸੀ ਕਿਸ ਤਰ੍ਹਾਂ ਸਕੂਲ ਜੇ ਚ ਇਹ ਬੱਚੇ ਪੜ੍ਹਦੇ ਹੈ ਖਾਸ ਕਰਕੇ ਜੋ ਪਿੰਡਾਂ ਦੇ ਸਕੂਲ ਹਨ ਜਾਂ ਅਗਰ ਹਾਇਰ ਐਜੂਕੇਸ਼ਨ ਦੀ ਵੀ ਗੱਲ ਆਉਂਦੀ ਹੈ ਜੋ ਵੱਡੇ ਇੰਸਟੀਟਿਊਸ਼ਨ ਕਾਲਜਿਸ ਯੂਨੀਵਰਸਿਟੀਜ਼ ਬਣੇ ਹੋਏ ਹੈ ਉਹਨਾਂ ਦੇ ਵਿੱਚ ਇਨ ਬੱਚਿਆਂ ਨੂੰ ਕਿਸ ਤਰ੍ਹਾਂ ਨਾ ਕਿ ਸਿਰਫ ਇੱਕ ਦੁਨਿਆਵੀ ਬਟ ਧਾਰਮਿਕ ਵਿਦਿਆ ਦਿੱਤੀ ਜਾਂਦੀ ਹੈ ਕਿੰਨੀ ਵੱਡੀ ਕਿੰਨਾ ਵੱਡਾ ਇੰਪੈਕਟ ਉਹਨਾਂ ਦੀ ਜ਼ਿੰਦਗੀ ਦੇ ਛੱਡ ਜਾਂਦੀ ਤੁਹਾਡੀ ਆਪ ਦੀ ਬੱਚੀਆਂ ਹੁਣ ਕੰਮ ਕਰਦੀਆਂ ਉਹਨਾਂ ਨੇ ਵੀ ਸਪੋਂਸਰ ਕੀਤੇ ਬੱਚੇ ਇਹ ਹੈਗਾ ਇੰਪੈਕਟ ਇਹੋ ਜਿਹੀ ਐਜੂਕੇਸ਼ਨ ਨਾ ਕਿ ਸਿਰਫ ਦੁਨਿਆਵੀ ਜੋ ਤਾਂ ਤੁਹਾਨੂੰ ਕਿਸ ਕਿਸੇ ਥਾਂ ਤੋਂ ਮਿਲ ਸਕਦੀ ਉਸ ਐਜੂਕੇਸ਼ਨ ਤੁਹਾਨੂੰ ਰੱਬ ਦੇ ਨਾਲ ਜੋੜਦੀ ਹੈ ਐਂਡ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦੀ ਹਾਂ ਅਗਰ ਤੁਸੀਂ ਕੰਸਟਰਕਸ਼ਨ ਦੀ ਗੱਲ ਕਰ ਰਹੇ ਸੀ ਸਕੂਲ ਦੀ ਅਪਡੇਟ ਦੀ ਗੱਲ ਕਰ ਰਹੇ ਸੀ ਮੈਂ ਮੈਨੂੰ ਮੌਕਾ ਮਿਲਿਆ ਕੁਛ ਮਹੀਨੇ ਪਹਿਲੇ ਹਿਮਾਚਲ ਜਾ ਕੇ ਮੈਂ ਆਪ ਆਪਣੀ ਅੱਖੋਂ ਦੇਖਿਆ ਕਿਸ ਤਰ੍ਹਾਂ ਇਹ ਸੰਸਥਾ ਦੀ ਬਿਲਡਿੰਗ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਇਹ ਬਿਲਡਿੰਗ ਦੀ ਸਟੈਂਡਰਡ ਦੀ ਕੁਆਲਿਟੀ ਇਹ ਰੱਖਦੇ ਹੈ ਕਿ ਅੱਜ ਜਦੋਂ ਅਪਡੇਟ ਦੀ ਗੱਲ ਆਉਂਦੀ ਹੈ ਨਵੀਂ ਕੰਸਟਰਕਸ਼ਨ ਦੀ ਵੀ ਗੱਲ ਤੁਸੀਂ ਛੱਡਦੇ ਹੋ ਇਹ ਬਿਲਡਿੰਗ ਨੂੰ ਅਪਡੇਟ ਕਰਨਾ ਕਿੰਨਾ ਵੱਡਾ ਉਪਰਾਲਾ ਹੈ ਬਿਕੋਜ਼ ਇਹ ਕੋਈ ਤੁਸੀਂ ਪਿੰਡ ਵਿੱਚ ਸਕੂਲ ਬਣਾ ਰਹੇ ਹੋ ਇਹਦਾ ਇਹ ਮਤਲਬ ਨਹੀਂ ਤੁਹਾਡੇ ਸਟੈਂਡਰਡ ਤੁਸੀਂ ਮਾੜੇ ਰੱਖਣੇ ਹੈ ਕੁਆਲਿਟੀ ਸਟੈਂਡਰਡ ਦੇ ਨਾਲ ਇਹ ਬਿਲਡਿੰਗ ਬਣਨੀਆਂ ਮੈਂ ਆਪ ਦੇਖਿਆ ਕਾਕਾ ਜੀ ਜਦੋਂ ਅਪਗ੍ਰੇਡ ਦੀ ਗੱਲ ਆਉਂਦੀ ਹੈ ਤੁਸੀਂ ਥੋੜਾ ਸਾਨੂੰ ਦੱਸ ਸਕਦੇ ਹੋ ਕਿ ਇਹ ਕਿੰਨੇ ਵੱਡੇ ਲੈਵਲ ਤੇ ਤੁਸੀਂ ਅਪਗ੍ਰੇਡ ਦੀ ਗੱਲ ਕਰ ਰਹੇ ਹੋ ਇੱਥੋਂ ਦੇ ਵਿਊਅਰਸ ਲਈ ਤਾਂ ਕਿ ਉਹਨਾਂ ਨੂੰ ਪਤਾ ਹੋਏ ਕਿ ਅੱਜ ਦੀ ਡੇਟ ਵਿੱਚ ਕੀ ਕੁਛ ਨੀਡਸ ਹੈਗੀ ਸੰਸਥਾ ਦੀ ਅਸਾ ਹੈ ਭੈਣ ਜੀ ਸਾਡਾ ਜਿਹੜਾ ਇੱਕ ਰੂਟੀਨ ਹੈਗਾ ਹੈ ਜੇ ਅਸੀਂ 130 ਸਕੂਲਾਂ ਨੂੰ ਹਰ 3 ਸਾਲ ਬਾਅਦ ਨਿਊ ਕਰਵਾਈਏ ਤਾਂ ਵੀ ਸਾਡੇ ਤਕਰੀਬਨ ਲਗਭਗ 40-45 ਸਕੂਲ ਹਰ ਸਾਲ ਤਾਂ ਉਹੀ ਆ ਜਾਂਦੇ ਆ ਜਿਹੜੇ ਸਾਡੇ ਪਲੱਸ 10th ਚ ਜਾ ਰਹੇ ਨੇ ਥੱਲੋਂ 10th ਤੋਂ ਫਿਰ ਪਲੱਸ 2 ਨੇ ਮਤਲਬ ਇਹ ਰੂਟੀਨ ਦੇ ਵਿੱਚ ਹੀ ਸਾਡੇ ਲਗਭਗ ਜੋ ਨੇ 70 ਪਲੱਸ ਸਕੂਲ ਜਿਹੜੇ ਨੇ ਜਿਨ੍ਹਾਂ ਨੇ ਹਰ ਸਾਲ ਆਉਣਾ ਹੀ ਆਉਣਾ ਤੇ ਕੋਈ ਫਿਰ ਜਦੋਂ ਟੀਮ ਨੇ ਆਉਣਾ ਹੈ ਪੰਜਾਬ ਗੌਰਮੈਂਟ ਦੀ ਟੀਮ ਨੇ ਆਉਣਾ ਹੈ ਉਹਨਾਂ ਨੂੰ ਲੈਬਾਂ ਉਹਨਾਂ ਨੂੰ ਹਰ ਚੀਜ਼ ਨਿਊ ਉਹਨਾਂ ਦਾ ਰੰਗ ਰੋਗਨ ਹਰ ਚੀਜ਼ ਮਤਲਬ ਸਾਨੂੰ ਤਿਆਰ ਕਰਨੀ ਪੈਣੀ ਜਿਵੇਂ ਆਪਾਂ ਇੱਕ ਸ਼ਾਦੀ ਵਾਸਤੇ ਤਿਆਰੀ ਕਰਦੇ ਹਾਂ ਇਸ ਤਰ੍ਹਾਂ ਹੀ ਆਪਣੇ ਸਕੂਲ ਨੂੰ ਜਾਣਾ ਪੈਣਾ ਕਰਨਾ ਪੈਣਾ ਉਹ ਖਰਚੇ ਨਹੀਂ ਰੋਕੇ ਜਾ ਸਕਦੇ ਬਿਲਕੁਲ ਉਹ ਖਰਚੇ ਰੂਟੀਨ ਦੇ ਵਿੱਚ ਹੀ ਸਾਨੂੰ ਭਾਵੇਂ ਲੋਨ ਲੈ ਕੇ ਕਰਨੇ ਪੈਣ ਸਾਨੂੰ ਤਾਂ ਕਰਨੇ ਪੈਣਗੇ ਸੰਗਤਾਂ ਮਾਇਆ ਭੇਜ ਦੇਗੀ ਤਾਂ ਅਸੀਂ ਸੰਗਤਾਂ ਦੀ ਮਾਇਆ ਨਾਲ ਕਰਾਂਗੇ ਪਰ ਉਹ ਇੱਕ ਮਜ਼ਬੂਰੀ ਇੱਕ ਰੂਟੀਨ ਚੱਲ ਰਿਹਾ ਕਿਉਂਕਿ ਦਾਸ ਤਾਂ ਜਦੋਂ ਬੜੂ ਸਾਹਿਬ ਗਿਆ ਸੀ ਮੈਂ 12 ਸਾਲ ਦਾ ਬਾਬਾ ਡਿਪਟੀ ਡਾਇਰੈਕਟਰ ਸੀ ਉਸ ਵੇਲੇ ਨਾਹਨ ਦੇ ਵਿੱਚ ਉਦੋਂ ਮੈਂ ਸਿਰਫ 4 ਕਮਰੇ ਸੀ ਬੜੂ ਸਾਹਿਬ ਦੇ ਵਿੱਚ ਮੈਂ ਪੈਦਲ ਗਿਆ ਸੀ ਤੇ ਉਦੋਂ ਸੜਕ ਨਹੀਂ ਸੀ ਜਾਂਦੀ ਬੜੂ ਸਾਹਿਬ ਫਿਰ ਮੈਂ ਦੁਬਾਰਾ ਉਹ 78 ਦੀ ਗੱਲ ਉਸ ਤੋਂ ਬਾਅਦ ਮੈਂ 84 ਚ ਚਲਾ ਗਿਆ ਪੱਕਾ ਹੀ ਜੀ ਚਲੋ ਬਾਬਾ ਜੀ ਨੇ ਇਸ ਕਾਜ ਲਈ ਉਦੋਂ ਤੋਂ ਹੀ ਸਿਰ ਤੇ ਹੱਥ ਰੱਖਿਆ ਤੇ ਸੇਵਾ ਸ਼ੁਰੂ ਕਰਾਈ ਛੋਟੀ ਉਮਰ ਸੀ ਕਰਦੇ ਕਰਦੇ ਸਾਰੀ ਸੰਸਥਾ ਆਪਣੇ ਹੱਥਾਂ ਨਾਲ ਤਿਆਰ ਸਾਰੀ ਲਗਭਗ 85 ਲੱਖ ਸਕੇਅਰ ਫੁੱਟ ਕੰਸਟਰਕਸ਼ਨ ਸੰਸਥਾ ਦੀ ਬਾਬਾ ਜੀ ਨੇ ਰੇੜੀ ਲਾ ਕੇ ਅਕਾਲ ਅਕੈਡਮੀ ਚ ਬੱਚਾ ਪੜ੍ਹਾ ਰਿਹਾ ਸੀ ਉਹ ਕਹਿੰਦਾ ਜੀ ਮੇਰੀ ਰੇੜੀ ਦਾ ਕੰਮ ਨਹੀਂ ਚੱਲ ਰਿਹਾ ਜਿਹੜਾ ਇੱਕ ਡਰਾਈਵਰ ਖਾਸ ਕਰਕੇ ਟਰਾਂਸਪੋਰਟ ਜਿਹੜੀ ਸੀ ਸਾਡੀ ਪੰਜਾਬ ਦੀ ਕਹਿੰਦਾ ਸੀ ਜਿਹੜਾ ਮੈਂ ਏਅਰਪੋਰਟ ਰੋਜ਼ ਬੱਚੇ ਲੈ ਕੇ ਜਾ ਆਪਣੇ ਟੈਕਸੀ ਲੈ ਕੇ ਜਾ ਰਹੇ ਸੀ ਮੇਰੀ ਟੈਕਸੀ ਏਅਰਪੋਰਟ ਨਹੀਂ ਜਾ ਰਹੀ ਨਵੇਂ ਸਿਰੇ ਤੋਂ ਭੈਣ ਜੀ ਸੰਗਤਾਂ ਨੂੰ ਬੇਨਤੀ ਹੈ ਕਿ ਨਵੇਂ ਸਿਰੇ ਤੋਂ ਜਿੱਥੇ ਆਪਾਂ ਸੁਸਾਈਡ ਕੇਸ ਕਹਿੰਦੇ ਹਾਂ ਰਾਗੀ ਢਾਡੀ ਪ੍ਰਚਾਰਕਾਂ ਦੇ ਬੱਚੇ ਕਹਿੰਦੇ ਹਾਂ ਜਿੱਥੇ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰਦੇ ਹਾਂ ਜਿੱਥੇ ਆਪਾਂ ਘੱਟ ਆਮਦਨ ਵਾਲਿਆਂ ਦੀ ਗੱਲ ਕਰਦੇ ਹਾਂ
ਅੱਜ ਦੇ ਹਾਲਾਤ ਨੇ ਵੀ ਤੁਸੀਂ ਜਿਹੜੇ ਉਹ ਬੱਚੇ ਤਾਂ ਸਪੌਂਸਰ ਹੋ ਹੀ ਰਹੇ ਨੇ, ਕੁਛ ਰਹਿੰਦੇ ਨੇ, ਕੁਛ ਹੋ ਚੁੱਕੇ, ਕਾਫੀ ਹੋ ਚੁੱਕੇ ਨੇ, ਪਰ ਹੋਰ ਬਹੁਤ ਤਾਦਾਦ ਇਸ ਤਰ੍ਹਾਂ ਦੀ ਖੜੀ ਹੋ ਗਈ ਹੈ ਜਿਨ੍ਹਾਂ ਨੂੰ ਤੁਸੀਂ ਦਰਵਾਜ਼ੇ ਤੋਂ ਮੋੜ ਵੀ ਨਹੀਂ ਸਕਦੇ, ਉਹਨਾਂ ਦੀ ਵਾਹ ਫੜਨ ਦੀ ਵੀ ਜ਼ਰੂਰੀ ਹੈ, ਉਹਨਾਂ ਦਾ ਕਮਰੇ ਵੀ ਫਿਰ ਚਾਹੀਦੇ ਨੇ, ਉਹਨਾਂ ਦੀਆਂ ਫੀਸਾਂ ਭਰਨ, ਵਰਦੀ, ਯੂਨੀਫਾਰਮ, ਸਾਰਾ ਕੁਛ ਚਾਹੀਦਾ ਹੈ। ਇਹਨਾਂ ਹਾਲਾਤਾਂ ਚ ਮੈਂ ਤੁਹਾਨੂੰ, ਤੁਸੀਂ ਮੈਨੂੰ ਤੋਂ ਜ਼ਿਆਦਾ ਸਮਝਦੇ ਜੇ, ਇਹ ਹਾਲਾਤ ਇਸ ਵੇਲੇ ਸੰਸਥਾ ਦੇ ਬਾਬਾ ਜੀ ਦੀ ਉਮਰ ਆਪ ਸਾਰੇ ਜਾਣਦੇ ਜੀ 97 ਸਾਲ, ਪਰ ਧੰਨ ਨੇ ਉਹ ਅੱਜ ਵੀ ਸਾਨੂੰ ਜਵਾਨ ਤੋਂ ਵੱਧ ਸਿਰ ਤੇ ਹੱਥ ਰੱਖ ਕੇ ਸਾਡਾ ਸਾਰਿਆਂ ਦਾ ਹੌਸਲਾ ਬੁਲੰਦ ਕਰਕੇ ਸਾਨੂੰ ਸਾਰਿਆਂ ਨੂੰ ਸੇਵਾ ਚਲਾਉਣ। ਅਸੀਂ 35 ਭੈਣ ਭਰਾ ਆਏ ਸੀ 1984 ਤੋਂ ਲੈ ਕੇ 84 ਤੋਂ 88 ਦੇ, ਅੱਜ ਉਹਨਾਂ ਚੋਂ ਅਸੀਂ ਕਾਫੀ ਭੈਣ ਭਰਾ ਬਾਬਾ ਜੀ ਚਰਨਾ 20 ਨੂੰ ਸੇਵਾ ਚ ਹਾਜ਼ਰ ਹਾਂ। ਬਾਬਾ ਜੀ ਨੇ ਸੇਵਾ ਲਈ ਹੈਗੀ ਹੈ। ਉਦਾਸ ਤਾਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਹੈ, ਜਿਹੜੀ ਚੀਜ਼ ਇੱਕ ਬਚਪਨ ਤੋਂ ਚਾਰ ਕਮਰਿਆਂ ਤੋਂ ਉਸਾਰ ਕੇ ਅੱਜ ਇੰਨੇ ਵੱਡੇ ਦਾਇਰੇ ਚ ਪੰਜ ਹੈ, ਉਸਨੂੰ ਉਸਦਾ ਫਿਕਰ ਮਤਲਬ ਕਿਵੇਂ ਹੋਏਗਾ, ਕਿਵੇਂ ਕਰਾਂਗੇ, ਕਿੱਥੋਂ ਪੈਸਾ ਆਏਗਾ, ਬੱਚੇ ਮਤਲਬ ਕਿ ਉਹ ਫਿਕਰ ਤੁਸੀਂ ਆਪ ਹੀ, ਇੱਕ ਘਰ ਦਾ ਫਿਕਰ ਨੀ ਹੁੰਦਾ ਕਿ ਨੀ, ਕਿਹੜੀ ਸੰਸਥਾ ਦਾ ਫਿਕਰ, ਇੱਕ ਬੈਠਿਆ ਹੋਇਆ ਸੰਗਤ ਦਿਆਲੂ ਹੈ, ਸੰਗਤ ਬਹੁਤ ਕੁਛ ਸੇਵਾ ਭੇਜ ਵੀ ਰਹੀ ਹੈ, ਧੰਨਵਾਦ ਵੀ ਅਸੀਂ ਕਰਦੇ ਹਾਂ। ਜਿਵੇਂ ਹੁਣੇ ਝੱਜ ਸਾਹਿਬ ਹੋਰਾਂ ਨੇ ਆਪ ਜੀ ਬਾਰਿਆਂ ਨੂੰ ਦੱਸਿਆ ਹੀ ਹੈ, ਭਾਈ ਜਸਪਾਲ ਵੀਰ ਜੀ ਹੋਰਾਂ ਨੇ ਦੱਸਿਆ ਹੈ, ਪਰ ਅਜੇ ਇਸ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਸਮੁੱਚੀਆਂ ਸੰਗਤਾਂ ਨੂੰ ਦਾਸ ਮਹਾਂਪੁਰਸ਼ ਬਾਬਾ ਸਿੰਘ ਜੀ ਹੋਰਾਂ ਵੱਲੋਂ ਬੇਨਤੀ ਵੀ ਕਰਨ ਭੇਜਦਾ ਹੈ, ਆਪ ਜੀ ਜਿਹੜੇ ਅਕਾਲ ਅਕੈਡਮੀ ਆਪ ਜੀ ਨੇ ਛੋਟੀਆਂ ਨੇ, ਬੜੇ ਸ਼ੌਂਕ ਜ਼ਮੀਨਾਂ ਦੇ ਕੇ, ਮਾਇਆ ਦੇ ਕੇ, ਸੇਵਾ ਕਰਕੇ ਉਹ ਗੁਰੂ ਦੀਆਂ ਨੇ, ਗੁਰੂ ਹਮੇਸ਼ਾ ਸਮਰੱਥ ਨੇ, ਗੁਰੂ ਸਾਹਿਬਾਨ ਸਾਨੂੰ ਪੂਰਨ ਵਿਸ਼ਵਾਸ ਹੈ ਵੀ ਗੁਰੂ ਦਾ ਕਾਜ ਨਾ ਕਿਤੇ ਰੁਕਿਆ ਤੇ ਨਾ ਰੁਕਣਾ, ਪਰ ਫਿਰ ਵੀ ਜੋ ਉਪਰਾਲੇ ਕਰਨ ਦੀ ਲੋੜ ਹੁੰਦੀ ਹੈ ਉਹਨਾਂ ਦੀ ਸਦਾ ਹੀ, ਸਾਨੂੰ ਇੱਕ ਮਹਾਂਪੁਰਸ਼ਾਂ ਨੇ ਦੱਸਿਆ ਵੀ ਤੁਸੀਂ ਮਿਹਨਤ ਕਰੋ, ਤੁਸੀਂ ਸੇਵਾ ਕਰੋ, ਗੁਰੂ ਆਖਾ ਹੈ। ਇਸ ਲਈ ਭਾਈ ਸਾਰੀਆਂ ਸੰਗਤਾਂ ਨੂੰ ਇਸ ਕਾਜ ਦੇ ਵਿੱਚ ਵੱਧ ਤੋਂ ਵੱਧ, ਜਿਵੇਂ ਦਸਾਂ ਨੇ ਸਾਰਿਆਂ ਨੇ ਹਿੱਸਾ ਪਾਇਆ, ਹੋਰ ਵੱਧ ਪਾਉਂਦੀ ਹੈ, ਜਿਵੇਂ ਜਸਪਾਲ ਵੀਰ ਜੀ ਨੇ ਦੱਸਿਆ ਹੈ ਵੀ ਉਹ ਬਹੁਤ ਸੰਗਤਾਂ ਦੇ ਜ਼ਮੀਨਾਂ ਆਪਣੇ ਹੀ ਇੱਕ ਮਾਤਾ ਜੀ ਇੱਥੇ ਹੈਗੇ ਆ, ਡਾਕਟਰ ਹੈਗੇ ਆ, ਉਹਨਾਂ ਨੇ 3 ਪਲਾਟ ਸੰਸਥਾ ਨੂੰ ਚੰਡੀਗੜ੍ਹ ਦਿੱਤੇ ਹੈ। ਚਲੋ ਮਾਇਆ ਜਿਹੜੀ ਹੈ ਸਫ਼ਰ ਉਹਨਾਂ ਦੀ ਵੀ ਹੋ ਗਈ, ਸੰਸਥਾ ਨਾਲ ਵੀ ਚਲੋ ਹੋ ਗਿਆ, ਕਾਜ ਵੀ ਲੋੜੀਂਦਾ ਹੈਗਾ, ਆਪ ਸਾਰੇ ਰਲੀਏ, ਕਿਉਂਕਿ ਸਦਾ ਤਾਂ ਰਹਿੰਦੀਆਂ ਨੀ ਮੁਸੀਬਤਾਂ, ਜਿਹੜੀ ਇਹ ਹੁਣ ਪਰਲੋ ਆਈ ਹੈ ਕੋਈ ਸਦਾ ਨੀ ਰਹਿਣੀ, ਸ਼ੁਰੂ ਵੀ ਆਉਂਦੀਆਂ ਰਹੀਆਂ ਨੇ, ਅੱਗੇ ਆਉਂਦੀਆਂ ਰਹਿਣੀਆਂ ਨੇ, ਪਰ ਕੁਛ ਸਮਾਂ ਹੁੰਦਾ ਹੈ ਇਸ ਭੀੜੇ ਸਮੇਂ ਚ ਜਦੋਂ ਤੁਸੀਂ ਕੁਛ ਸੇਵਾ ਕਰਦੇ ਜੇ, ਉਹਦਾ ਇੱਕ ਵੱਖਰਾ ਹੀ ਆਨੰਦ ਹੁੰਦਾ, ਕਿਉਂਕਿ ਉਸ ਵੇਲੇ ਲੋੜ ਹੈ, ਲੋੜ ਵੇਲੇ ਜਦੋਂ ਕੋਈ ਚੀਜ਼ ਕਿਸੇ ਦੀ ਹੈ ਜਾਂ ਗੁਰੂ ਨੂੰ ਦਿੰਦੇ ਹਾਂ ਪੂਰੇ, ਮੈਂ ਕਵਾਂਗੀ ਦੁਨੀਆਂ ਦੇ ਵਿੱਚ ਆਇਆ ਸੀ, ਅੱਜ ਦੀ ਡੇਟ ਦੇ ਵਿੱਚ ਇੰਡੀਆ ਤੇ ਇੰਡੀਆ ਦੇ ਜੋ ਸਭ ਤੋਂ ਲੋੜਵੰਦ ਹਨ ਉਹਨਾਂ ਲਈ ਕਿੰਨੇ ਟਫ ਟਾਈਮਸ ਚੱਲ ਰਹੇ, ਸਾਰਿਆਂ ਨੂੰ ਇੱਕ ਵਾਰੀ ਫਿਰ ਸੋਚਣਾ ਚਾਹੀਦਾ ਕਿ ਤੁਹਾਡੀ ਸਪੋਰਟ ਕਿੰਨਾ ਕਿੰਨਾ ਕੁ ਮਾਇਨਾ ਰੱਖ ਸਕਦੀ ਹੈ ਉਹਨਾਂ ਲਈ ਜਿਹਨਾਂ ਦੇ ਕੋਲ ਇੱਕ ਇੱਕ ਰੁਪਏ ਲਈ ਉਹ ਕੰਮ ਹੈਗੇ, ਤੁਹਾਡੇ ਕੋਲ ਤਾਂ ਫਿਰ ਵੀ ਡਾਲਰ ਹੈ। ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਦੇਖਦੇ ਹਾਂ, ਸਾਰੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਕਨਵਰਸੇਸ਼ਨ ਜਾਰੀ ਰਹੇਗੀ। ਜਿੱਥੇ ਕਾਕਾ ਜੀ ਨੇ ਕਿਹਾ ਸਾਨੂੰ ਕਿ ਇਹ ਜੋ ਮਿਸ਼ਨ ਇੱਕ ਕਮਰੇ ਤੋਂ ਚਾਰ ਬੱਚਿਆਂ ਨਾਲ ਸ਼ੁਰੂ ਹੋਇਆ ਸੀ, ਉਹਨਾਂ ਚੋਂ ਇੱਕ ਸਾਡੇ ਨਾਲ ਅੱਜ ਜੁੜਿਆ, ਉਹਨਾਂ ਦੇ ਨਾਲ ਗੱਲ ਕਰਦੇ ਹਾਂ।
ਸਾਰਿਆਂ ਨੂੰ ਇੱਕ ਵਾਰੀ ਫਿਰ ਇਸ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਬੜੀ ਸਭ ਕਲਕੀ ਦਾ ਟਰੱਸਟ ਜੋ ਸਭ ਤੋਂ ਲੋੜਵੰਦ ਹਨ ਉਹਨਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ, ਕਿੰਨੇ ਡੈਕੇਡਸ ਤੋਂ ਅੱਜ ਉਹਨਾਂ ਦੀ ਕੀ ਨੀਡਸ ਹਨ, ਉਹਨਾਂ ਦੀ ਤੁਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹੋ, ਇਹਦੀ ਗੱਲ ਹੋ ਰਹੀ ਹੈ। ਜਿਸ ਤਰ੍ਹਾਂ ਕਾਕਾ ਜੀ ਨੇ ਕਿਹਾ, ਬਾਬਾ ਇਕਬਾਲ ਜੀ ਨੇ ਇਹ ਉਪਰਾਲਾ ਇੱਕ ਕਮਰੇ ਦੇ ਵਿੱਚ ਚਾਰ ਬੱਚਿਆਂ ਨਾਲ ਸ਼ੁਰੂ ਕੀਤਾ ਸੀ ਤੇ ਅੱਜ ਕਿੰਨੀ ਵੱਡੀ ਇਹ ਸੰਸਥਾ ਬਣ ਗਈ ਹੈ। ਹੰਡਰਡਸ ਆਫ ਸਕੂਲਸ ਪਿੰਡਾਂ ਦੇ ਵਿੱਚ, ਉਹ ਵੀ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨਸ, ਯੂਨੀਵਰਸਿਟੀਜ਼, ਜਿੱਥੇ ਹਰ ਇੱਕ ਕਿਸਮ ਦੇ ਬੱਚੇ ਆ ਕੇ ਪੜ੍ਹਦੇ ਆ, ਇੰਡੀਆ ਤੋਂ, ਪੰਜਾਬ ਤੋਂ, ਅਬਰੋਡ ਤੋਂ, ਤੇ ਉਹਨਾਂ ਨੂੰ ਨਾ ਕਿ ਸਿਰਫ ਦੁਨਿਆਵੀ ਵਿੱਦਿਆ ਮਿਲਦੀ ਹੈ ਪਰ ਇੱਕ ਧਾਰਮਿਕ ਵਿੱਦਿਆ ਮਿਲਦੀ ਹੈ ਜਿਹਦੇ ਨਾਲ ਉਹ ਰੱਬ ਦੇ ਨਾਲ ਜੁੜਦੇ ਹੈ, ਵਾਹਿਗੁਰੂ ਦਾ ਨਾਂ ਸਿੱਖਦੇ ਹੈ। ਤੇ ਉਹਨਾਂ ਬੱਚਿਆਂ ਤੋਂ, ਉਹ ਪਹਿਲੇ ਬੈਚ ਤੋਂ ਸਾਡੇ ਨਾਲ ਜੁੜੇ ਹਨ ਰਵੀਦੀਪ ਕੌਰ ਮੁਕਤਾ ਜੀ। ਮੁਕਤਾ ਜੀ, ਇਹ ਮੇਰੀ ਫੇਵਰੇਟ ਸਟੋਰੀ ਹੈ ਤੁਹਾਡੇ ਬਾਰੇ, ਜਦੋਂ ਤੁਸੀਂ ਦੱਸਦੇ ਹੋ ਕਿ ਕਿਸ ਤਰ੍ਹਾਂ ਬਾਬਾ ਇਕਬਾਲ ਜੀ ਨੇ ਤੁਹਾਡੀ ਬਾਂਹ ਫੜੀ ਸੀ ਜਦੋਂ ਤੁਸੀਂ ਛੋਟੇ ਜਿਹੇ ਸੀਗੇ, ਤੁਹਾਨੂੰ ਲੋੜ ਸੀਗੀ, ਤੁਹਾਡੇ ਪਰਿਵਾਰ ਨੂੰ ਲੋੜ ਸੀਗੀ, ਤੇ ਅੱਜ ਤੁਸੀਂ ਇਸ ਸੇਵਾ ਦੇ ਵਿੱਚ ਕਿੰਨੇ ਡਟ ਕੇ ਲੱਗੇ ਹੋਏ ਹੋ। ਮੁਕਤਾ ਜੀ, ਤੁਸੀਂ ਕੀ ਸਾਡੇ ਵਿਊਅਰਸ ਨੂੰ ਕੀ ਅਪੀਲ ਕਰਨਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸ਼ਮਿਤਾ ਜੀ ਸਾਰੀ ਸੰਗਤਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਦੇ ਅੱਜ ਇੰਡੀਆ ਦੇ ਹਾਲਾਤ ਬਣੇ ਹੋਏ ਨੇ, ਤੇ ਮੈਂ ਕਹਾਂਗੀ ਕਿ ਅਸੀਂ ਫਿਰ ਵੀ ਭਾਗਾਂ ਵਾਲੇ ਹਾਂ ਕਿ ਵਾਹਿਗੁਰੂ ਸਾਨੂੰ ਵਿਹਲੇ ਸਿਰ ਇੰਡੀਆ ਤੋਂ ਇੱਥੇ ਲਾਏ। ਸਾਡਾ ਅੱਧਾ ਪੰਜਾਬ ਜਿਹੜਾ ਕਿ ਬਾਹਰ ਆ ਵੱਸ ਗਿਆ, ਸ਼ਾਇਦ ਵਾਹਿਗੁਰੂ ਨੂੰ ਇਹ ਹਾਲਾਤ ਪਤਾ ਸੀ। ਤੇ ਮੈਨੂੰ ਲੱਗਦਾ ਹਰ ਚੀਜ਼ ਦੇ ਪਿੱਛੇ ਇੱਕ ਪਰਪਸ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਸਾਡਾ ਇੱਥੇ ਆਉਣ ਦਾ ਪਰਪਸ ਹੀ ਇਹ ਹੈਗਾ ਵੇ ਕਿ ਅਸੀਂ ਜਿਹੜਾ ਸਾਡਾ ਅੱਧਾ ਪੰਜਾਬ ਉੱਥੇ ਪਿੰਡਾਂ ਵਿੱਚ ਵੱਸ ਰਿਹਾ ਵੇ, ਅੱਜ ਅਸੀਂ ਉਹਨਾਂ ਦੀ ਬਾਂਹ ਫੜੀਏ। ਸਾਡੀ ਜਿਹੜੀ ਜੜ ਹੈਗੀ ਹੈ ਇੱਕ ਦਰਖਤ ਦੀ, ਉਹ ਪੰਜਾਬ ਹੀ ਹੈਗਾ ਵੇ। ਅਸੀਂ ਭਾਵੇਂ ਦੁਨੀਆਂ ਦੇ ਜਿਹੜੇ ਮਰਜ਼ੀ ਕੋਨਿਆਂ ਵਿੱਚ ਇੱਧਰ ਉੱਧਰ ਵੱਸ ਜਾਈਏ, ਹਨਾ, ਅਸੀਂ ਸ਼ਾਖਾਵਾਂ ਵਾ। ਜੇ ਸਾਡੀ ਜੜ ਸਟਰੋਂਗ ਹੋਏਗੀ ਤੇ ਸ਼ਾਖਾਵਾਂ ਵੀ ਰਹਿਣਗੀਆਂ, ਸਾਡਾ ਅਸਤਿਤਵ ਇੱਕ ਰਹੇਗਾ, ਹਨਾ। ਜੇ ਜੜ ਹੀ ਸਾਡੀ ਹਿੱਲ ਗਈ ਤੇ ਸਾਡਾ ਅਸਤਿਤਵ ਆਟੋਮੈਟਿਕਲੀ ਜਿਹੜਾ ਕਿ ਖਤਮ ਹੋ ਜਾਏਗਾ। ਜਿਵੇਂ ਹੁਣੇ ਜਸਪਾਲ ਵੀਰ ਜੀ ਨੇ ਬੜਾ ਸੋਹਣਾ ਕਿਹਾ ਕਿ ਇੱਥੇ ਵੀ ਕੋਵਿਡ ਆਇਆ, ਇੱਥੇ ਸਾਨੂੰ ਇੰਨਾ ਜ਼ਿਆਦਾ ਗਵਰਨਮੈਂਟ ਦੀ ਹੈਲਪ ਸੀ ਕਿ ਜੇ ਮਕਾਨ ਦੀ ਆਪਾਂ ਕਿਸ਼ਤਾਂ ਦੇਣੀਆਂ ਉਹ ਫੋਰਬਿਡਨ ਦੇ ਉੱਤੇ ਆਪਾਂ ਚੱਲਿਆ, ਜੇ ਆਪਾਂ ਕੋਈ ਲੋਨਸ ਦੇਣੇ ਨੇ, ਕੋਈ ਰੈਂਟਸ ਦੇਣੇ ਨੇ, ਕੁਛ ਵੀ ਕਰਨਾ, ਸਾਨੂੰ ਕਿਸੇ ਨੇ ਵੀ ਬਾਦਰ ਨਹੀਂ ਕੀਤਾ। ਪਹਿਲੇ ਇੱਕ ਸਾਲ ਦੀ ਸਾਨੂੰ ਉਹਨਾਂ ਨੇ ਸਾਰੀ ਸਹੂਲੀਅਤ ਦਿੱਤੀ, ਉਹਨਾਂ ਨੇ 6 ਮਹੀਨੇ ਹੋਰ ਵਧਾ ਤੀਆਂ ਨੇ, ਇੱਥੇ ਲੋਕਾਂ ਨੂੰ ਉਹਨਾਂ ਨੇ ਅਨਇੰਪਲੋਇਮੈਂਟ ਦੇ ਤੀਆਂ, ਹਰ ਤਰ੍ਹਾਂ ਦੇ, ਮਤਲਬ ਕਿ ਆਪਾਂ ਨੂੰ ਬੋਝ ਨਹੀਂ ਰੱਖਣ ਦਿੱਤਾ ਕਿ ਸਾਡੇ ਕਾਰੋਬਾਰ ਉੱਪਰ ਹੋਏ ਨੇ, ਥੱਲੇ ਹੋਏ ਨੇ। ਪਰ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਇੰਡੀਆ ਦੇ ਵਿੱਚ ਇਹੋ ਜਿਹਾ ਤਾਂ ਕੁਛ ਵੀ ਨਹੀਂ ਆਪਾਂ ਸਾਰਿਆਂ ਨੂੰ ਪਤਾ ਹੋ, ਤੇ ਆਪਾਂ ਉਹ ਬੱਚਿਆਂ ਨੂੰ, ਜਿਵੇਂ ਕਾਕਾ ਵੀਰ ਜੀ ਨੇ ਕਿਹਾ ਕਿ ਦੂਸਰੇ ਸਕੂਲਾਂ ਦੇ ਵਿੱਚੋਂ ਤੇ ਬੱਚੇ ਕੱਢ ਦਿੱਤੇ ਗਏ, ਹੁਣ ਉਹ ਫੈਕਟ ਬਿਲਕੁਲ ਟਰੂ ਹੈਗਾ ਕਿ 8 ਬੱਚਿਆਂ ਦਾ ਕੇਸ ਸਾਡੇ ਕੋਲ ਆਇਆ ਕਿ ਉਹਨਾਂ ਨੂੰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਵਰਗਾ ਰੋਹਤਕ ਦੇ ਵਿੱਚ ਬੱਚੇ ਕੱਢਤੇ। ਉਹ ਬੱਚੇ ਆਪਣੇ ਇੰਨੇ ਫਾਈਨੈਂਸ਼ੀਅਲ ਹੱਥ ਟਾਈਟ ਹੈਗਾ ਇਸ ਟਾਈਮ, ਉਸਦੇ ਬਾਵਜੂਦ ਜਦੋਂ ਇਹ ਸੇਵਾ ਕਾਲ ਕੀਤਾ ਗਿਆ ਡਾਕਟਰ ਦਵਿੰਦਰ ਵੀਰ ਜੀ ਨੂੰ, ਉਹਨਾਂ ਨੇ ਉਹ ਬੱਚੇ ਬੜੂ ਸਾਹਿਬ ਦੇ ਵਿੱਚ ਲੈ ਲਏ। ਹਾਲਾਂਕਿ ਆਪਣੇ ਆਪ ਨੂੰ ਰੋਟੀ ਖਾਣ ਨੂੰ ਨਹੀਂ ਹੈਗੀ, ਤੇ ਅਸੀਂ ਦੂਸਰੇ ਸਕੂਲਾਂ ਦੇ ਬੱਚਿਆਂ ਨੂੰ ਵੀ ਲੈ ਰਹੇ ਹਾਂ। ਇਹ ਬਹੁਤ ਵੱਡੀ, ਕਹਿੰਦੇ ਨੇ ਕਿ ਨਾ ਇੱਕ ਲਾਈਕ ਬਹੁਤ ਵੱਡੀ ਗੱਲ ਹੈ, ਹਨਾ। ਤੇ ਕੀ ਨਾਮ ਹੈ, ਦੂਸਰੇ ਸਕੂਲਾਂ ਵਾਲਿਆਂ ਨੇ ਤੇ ਹੱਥ ਖੜੇ ਕਰਤੇ, ਬੱਚੇ ਘਰਾਂ ਚ ਬਹਿ ਗਏ। ਸਾਡੀ ਐਜ਼ ਏ ਨੋਨ ਪ੍ਰੋਫਿਟ ਚੈਰਿਟੀ ਹੋਣ ਕਰਕੇ, ਜਾਂ ਅਸੀਂ ਜਿਹੜੇ ਸਾਡੇ ਅਸੂਲ ਹੈਗੇ ਨੇ ਸੇਵਾ ਭਾਵਨਾ ਸਿੱਖੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਆਸ਼ਾ ਹੈਗਾ ਵੇ, ਇਹ ਸੰਸਥਾ ਉਹਦੇ ਉੱਤੇ ਕੰਮ ਕਰਦੀ ਹੈ। ਤੇ ਅਸੀਂ ਆਪਣੇ ਬੱਚਿਆਂ ਨੂੰ 35% ਕਨਸੈਸ਼ਨ ਦਿੱਤਾ। ਹੁਣ ਤੇ ਉਹ ਵੀ ਨੀ ਪਤਾ ਕਿ ਹਾਲੇ ਕਿਸ ਤਰ੍ਹਾਂ ਦੇ ਹਾਲਾਤ ਅੱਗੋਂ ਬਣਦੇ ਨੇ। ਤੇ ਮੈਂ ਕਹਾਂਗੀ ਪਿਛਲੇ 35-40 ਸਾਲਾਂ ਤੋਂ ਸਾਰੀ ਸੰਗਤ ਦੀ ਮਿਹਨਤ ਦੇ ਨਾਲ ਅੱਜ 131 ਸਕੂਲ ਯੂਨੀਵਰਸਿਟੀਆਂ ਬਣੀਆਂ ਨੇ, ਆਪਣੇ ਡੀ ਐਡਿਕਸ਼ਨ ਸੈਂਟਰ ਹੈਗੇ ਨੇ, ਬੜੂ ਸਾਹਿਬ ਦੇ ਵਿੱਚ ਆਪਣੀ ਯੂਨੀਵਰਸਿਟੀ ਹੈਗੀ ਹੈ, ਦਮਦਮਾ ਸਾਹਿਬ ਦੇ ਵਿੱਚ ਆਪਣੀ ਯੂਨੀਵਰਸਿਟੀ ਹੈਗੀ ਹੈ। ਤੇ ਅੱਜ ਵਕਤ ਹੈਗਾ ਵੇ ਜਿਹੜਾ ਸਾਡਾ 1-2-3 ਸਾਲ ਔਖਾ ਵੇਲਾ ਆ ਗਿਆ, ਅੱਜ ਅਸੀਂ ਬਿਲਕੁਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋਈਏ।
ਤਾਂ ਕਿ ਇਹ ਔਖਾ ਵੇਲਾ ਸਾਡਾ ਨਿਕਲ ਜਾਏ। ਪੰਥ ਦੇ ਬੱਚੇ ਨੇ, ਤਾਤਾ ਵੀਰ ਜੀ ਦਾ ਪਰਸਨਲ ਕੁਛ ਵੀ ਨਹੀਂ ਹੈਗਾ, ਰਾਈਟ। ਤਾਤਾ ਵੀਰ ਜੀ ਨੇ ਤੇ ਆਪਣੀ ਦੇਹ ਜਿਹੜੀ ਹੈ, ਇੱਕ ਸਵਾਸ ਆਪਣਾ ਲਹੂ ਜਿਹੜਾ ਵੇ ਸੇਵਾ ਤੇ ਲਾਤਾ ਹੈ। ਵੀਰ ਜੀ ਸੇਵਾ ਦੇ ਵਿੱਚ ਬੈਠੇ ਹੋਏ ਨੇ। ਮੈਂ ਦੱਸਣਾ ਚਾਹਾਂਗੀ, ਵੀਰ ਜੀ ਨੂੰ ਕੋਵਿਡ ਹੋਇਆ ਪਿਆ ਵੇ, ਤੁਸੀਂ ਮੰਨੋਗੇ, ਕੈਨ ਯੂ ਬਿਲੀਵ ਦੈਟ, ਕਿ ਉਸਦੇ ਬਾਵਜੂਦ ਵੀਰ ਜੀ 24/7 ਤਨ ਮਨ ਧਨ ਵੀ ਵਾਰ ਦਿੱਤਾ ਹਨਾ, ਤੇ ਸੇਵਾ ਕਰਦੇ ਪਏ ਨੇ ਆਪਣੇ ਸੰਸਥਾ ਦੇ ਸੇਵਾਦਾਰ। ਜਿਵੇਂ ਚਾਹ ਸਾਹਿਬ ਨੇ ਕਿਹਾ ਨਾ ਕਿ ਬਾਬਾ ਜੀ ਨੇ ਹੀਰੇ ਚੁਣ ਕੇ ਇਹ ਟੀਮ ਖੜੀ ਕੀਤੀ ਹੈ, ਹੀਰੇ ਚੁਣ ਕੇ, ਹੀਰੇ ਨੇ ਜਿਹੜੇ ਕਿ ਨਿਸਵਾਰਥ ਕਿਸੇ ਦੇ ਬੱਚਿਆਂ ਵਾਸਤੇ ਇੱਥੇ ਸਾਹਮਣੇ ਬਹਿ ਕੇ ਹੈਲਥ ਖਰਾਬ ਹੋਣ ਦੇ ਬਾਵਜੂਦ ਆਪਾਂ ਸਾਰਿਆਂ ਕੋਲ ਅਪੀਲ ਕਰ ਰਹੇ ਨੇ ਕਿ ਆਪਾਂ ਉਹਨਾਂ ਬੱਚਿਆਂ ਨੂੰ ਸਾਹਮਣੇ, ਕਿਸੇ ਦੇ ਬੱਚੇ ਨੀ, ਉਹ ਸਾਡੇ ਬੱਚੇ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ, ਉਹ ਪੰਥ ਦੇ ਬੱਚੇ ਨੇ, ਅਸੀਂ ਉਹਨਾਂ ਨੂੰ ਵਿੱਚ ਨਹੀਂ ਛੱਡ ਸਕਦੇ। ਸਾਡੀ ਦੌਲਤ, ਸਾਡੀ ਜਵਾਬ, ਸਾਡਾ ਫਿਊਚਰ ਉਹ ਬੱਚੇ ਹੀ ਹੈਗੇ ਨੇ ਜਿਨ੍ਹਾਂ ਨੇ ਸਾਡੀ ਕੌਮ ਨੂੰ ਅੱਗੇ ਲੈ ਕੇ ਜਾਣਾ। ਹੁਣ ਵਿਦਆਊਟ ਐਜੂਕੇਸ਼ਨ ਅਸ਼ਮਿਤਾ ਜੀ, ਕੌਮ ਕੁਛ ਵੀ ਨਹੀਂ ਕਰ ਸਕਦੀ। ਕਹਿੰਦੇ ਨੇ ਕੌਮਾਂ ਖੜੀਆਂ ਹੁੰਦੀਆਂ ਨੇ ਕੁਰਬਾਨੀਆਂ ਤੇ, ਕੌਮਾਂ ਤਰੱਕੀਆਂ ਕਰਦੀਆਂ ਨੇ ਕਾਬਲੀਅਤ ਤੇ। ਕੁਰਬਾਨੀਆਂ ਤੇ ਸਾਡੇ ਗੁਰੂ ਸਾਹਿਬਾਂ ਨੇ ਕਰਕੇ, ਉਹਨਾਂ ਦੇ ਲਾਲਾਂ ਨੇ ਕਰਕੇ ਕੌਮ ਖੜੀ ਕਰਤੀ। ਬਟ ਹੁਣ ਜਿਹੜੀ ਚੱਲਣੀ ਅੱਗੇ ਕੌਮ ਚੱਲਣੀ ਕਿਸ ਤਰ੍ਹਾਂ ਵੇ, ਉਹ ਟੈਲੈਂਟ ਦੇ ਉੱਤੇ। ਤੇ ਟੈਲੈਂਟ ਕੀ ਹੈਗਾ ਵੇ? ਐਜੂਕੇਸ਼ਨ, ਐਜੂਕੇਸ਼ਨ, ਐਜੂਕੇਸ਼ਨ। ਸਭ ਤੋਂ ਵੱਡਾ ਦਾਨ ਜਿਹੜਾ ਹੈਗਾ ਵੇ, ਉਹ ਐਜੂਕੇਸ਼ਨ ਦਾ ਹੈਗਾ ਵੇ। ਸਭ ਤੋਂ ਵੱਡਾ ਲੰਗਰ ਕਿਹੜਾ ਵੇ? ਉਹ ਐਜੂਕੇਸ਼ਨ ਦਾ ਹੈਗਾ ਵੇ। ਸਭ ਤੋਂ ਵੱਡੇ ਰੁਮਾਲੇ ਚੜਾਣੇ ਗੁਰੂ ਸਾਹਿਬ ਦੇ ਉੱਤੇ, ਉਹ ਐਜੂਕੇਸ਼ਨ ਹੈਗਾ ਵੇ। ਤੇ ਐਜੂਕੇਸ਼ਨ ਤੋਂ ਬਿਨਾਂ ਕੋਈ ਵੀ ਕੌਮ ਦਾ ਭਲਾ ਨਹੀਂ ਹੋਣਾ, ਕੋਈ ਵੀ ਕੌਮ ਦੀ ਤਰੱਕੀ ਨਹੀਂ ਹੋਣੀ। ਤੇ ਇਹ ਜਿਹੜੀਆਂ ਸਾਡੀਆਂ ਜੜ੍ਹਾਂ ਉੱਥੇ ਵਸਦੀਆਂ ਪਈਆਂ ਨੇ, ਸਾਡਾ ਪੰਜਾਬ ਹੀ ਕਹਿੰਦੇ ਨੇ ਪਿੰਡਾਂ ਦੇ ਵਿੱਚ ਵਸਦਾ ਵੇ। ਹੋਰ ਸਭ ਤੋਂ ਵੱਡੀ ਗੱਲ, ਸਾਡੀ ਹਿਸਟੋਰੀਕਲ ਪਲੇਸ ਹੈਗੀ ਪੰਜਾਬ, ਤੇ ਸਾਡੇ ਗੁਰੂਆਂ ਦੇ ਉੱਥੇ ਖੂਨ, ਸਾਡੇ ਗੁਰੂਆਂ ਦੇ ਲਾਲਾਂ ਦੇ ਉੱਥੇ ਖੂਨ ਦਿੰਦੇ ਹਨਾ। ਅੱਜ ਉਹ ਸਟੇਟ ਜਿਹੜੀ ਹੈ, ਉਹਦੀ ਕਿਸੇ ਸਰਕਾਰਾਂ ਨੇ ਨਹੀਂ ਸੋਚਣਾ ਹੈਲਪ ਕਰਨੀ। ਆਪਾਂ ਦਿੱਲੀ ਦੇ ਵਿੱਚ ਦੇਖ ਹੀ ਰਿਹਾ ਕਿੰਨੇ ਪਿਛਲੇ 4-5 ਮਹੀਨੇ ਧਰਨੇ ਹੋ ਗਏ ਬੈਠੇ ਹੋਏ, ਕੋਈ ਸੁਣਵਾਈ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਆਪ ਹੀ ਸਾਂਭਣਾ, ਤੇ ਬਾਬਾ ਜੀ ਨੇ ਸਾਰੀ ਸੰਗਤ ਨੂੰ ਨਾਲ ਲਾ ਕੇ, ਸਾਰੇ ਸੇਵਾਦਾਰ ਨੂੰ ਨਾਲ ਲਾ ਕੇ, ਸਾਨੂੰ ਆਪ ਹੀ ਕਮਰ ਕੱਸਾ ਬੰਨਣਾ ਪੈਣਾ, ਆਪ ਹੀ ਲੱਕ ਬੰਨਣਾ ਪੈਣਾ, ਤੇ ਸਾਨੂੰ ਇਸ ਸੇਵਾ ਦੇ ਨਾਲ ਜੁੜਨਾ ਪੈਣਾ। ਤੇ ਆਪਣੀ ਇਸੇ ਤਰੀਕੇ ਨਾਲ ਸਾਡੀ ਜਿਹੜੀ ਹੈ ਮਨੁੱਖੀ ਦੇਹ ਜਿਹੜੀ ਇਸ ਸੰਸਾਰ ਤੇ ਆਇਆ ਸਿੱਖਲਾ ਹੋਣਾ। ਬਾਣੀ ਕਹਿੰਦੀ ਹੈ, ਖਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਗੁਰੂ ਨਾਨਕ ਦੇ ਘਰ ਦਾ ਰਾਹ ਸਾਨੂੰ ਤਾਂਹੀਓ ਮਿਲਣਾ ਜੇ ਅਸੀਂ ਆਪਣਾ ਦਸਵੰਤ ਕੱਢੀਏ। ਪੂਰਾ ਆਪਣੀ ਚੈਰਿਟੀ ਟੈਕਸਿਜ਼ਮ ਤੋਂ ਵੀ ਅਸ਼ਮਿਤਾ ਜੀ 501(c) ਰਜਿਸਟਰਡ। ਆਪਾਂ ਜਦੋਂ ਵੀ ਡੋਨੇਸ਼ਨ ਕਰਦੇ ਹਾਂ, ਆਪਾਂ ਨੂੰ ਪੂਰਾ ਡਿਡਕਟੇਬਲ 100% ਹੈਗਾ ਵੇ। ਤੇ ਸੋ ਅਸੀਂ ਭਾਵੇਂ ਡਾਲਰ ਦਈਏ, $10 ਦਈਏ, $100 ਦਈਏ, ਸਾਨੂੰ ਇਸ ਜਿਹੜੀ ਕੈਂਪਿੰਗ ਦੇ ਵਿੱਚ ਕੰਟਰੀਬਿਊਸ਼ਨ ਚਾਹੀਦਾ, ਨੋ ਮੈਟਰ ਵਟ ਕੀ ਕਿੰਨਾ ਦੇ ਰਿਹਾ ਵੇ। ਵਾਹਿਗੁਰੂ ਦੇਣ ਵਾਲੇ ਦੀ ਨੀਅਤ ਨੂੰ ਦੇਖਦਾ ਵੇ, ਅਮਾਉਂਟ ਨੂੰ ਨਹੀਂ ਦੇਖਦਾ। ਤੇ ਮੈਂ ਇੱਕ ਚੀਜ਼ ਕਹਿਣੀ ਚਾਹਾਂਗੀ ਕਿ ਤੁਸੀਂ ਦੇ ਕੇ ਦੇਖੋ, ਆਪਣੇ ਬੱਚਿਆਂ ਨੂੰ ਵੀ ਖਵਾਈ ਦਾ ਵੇ, ਪਿਲਾਈ ਦਾ ਵੇ, ਆਪਣੇ ਉੱਤੇ ਵੀ ਖਰਚਾ ਕਰੀਦਾ। ਉਹ ਖੁਸ਼ੀ ਨਹੀਂ ਹੈਗੀ, ਉਹ ਸਕੂਨ ਨਹੀਂ ਹੈਗਾ, ਪਰ ਜਦੋਂ ਆਪਾਂ ਉਹਨਾਂ ਬੱਚਿਆਂ ਨੂੰ ਦਿੰਦੇ ਹਾਂ, ਕੋਈ ਦੇਖ ਕੇ ਦੇਖੋ, ਉਹਦੇ ਵਰਗਾ ਸਕੂਨ, ਉਹਦੇ ਵਰਗੀ ਖੁਸ਼ੀ, ਉਹਦੇ ਵਰਗਾ ਅਹਿਸਾਸ ਦੁਨੀਆ ਦੀ ਸਾਰੀਆਂ ਦੌਲਤਾਂ ਸ਼ੌਹਰਤਾਂ ਤੋਂ ਪਰੇ ਹੈਗਾ ਵੇ। ਬਿਲਕੁਲ ਸ਼ਮਿਤਾ ਜੀ, ਹਾਂਜੀ। ਮੁਕਤਾ ਜੀ, ਤੁਹਾਡੀ ਇੰਨੀ ਪੈਸ਼ਨੇਟ ਅਪੀਲ, ਆਈ ਐਮ ਸੋ ਗਲੈਡ ਤੁਸੀਂ ਲੋਕਾਂ ਨੂੰ ਇੱਕ ਵਾਰੀ ਫਿਰ ਰਿਮਾਈਂਡ ਕਰਿਆ ਕਿੰਨਾ ਇੰਪੋਰਟੈਂਟ ਇਹ ਕੰਮ ਹੋ ਰਿਹਾ, ਤੇ ਇਹਦੇ ਵਿੱਚ ਇੱਕ ਵੀ ਦਿਨ ਦੀ ਰੁਕਾਵਟ ਨਹੀਂ ਆਉਣੀ ਚਾਹੀਦੀ। ਮੈਂ ਇੱਥੇ ਵਿਊਅਰਸ ਨੂੰ ਇੱਕ ਵਾਰੀ ਫਿਰ ਅਪੀਲ ਕਰਦੀ ਹਾਂ, ਰਵੀਦੀਪ ਕੌਰ ਮੁਕਤਾ ਜੀ ਦੀ ਇਨਫੋਰਮੇਸ਼ਨ ਸਕਰੀਨ ਤੇ ਲਿਖੀ ਹੋਈ, ਤੁਸੀਂ ਜ਼ਰੂਰ ਨੋਟ ਕਰਕੇ ਇਹਨਾਂ ਦੇ ਨਾਲ ਡਾਇਰੈਕਟਲੀ ਸੰਪਰਕ ਕਰੋ। ਅਸੀਂ ਸਾਰਿਆਂ ਨੇ ਇੱਕ ਦਿਨ ਇਸ ਦੁਨੀਆਂ ਤੋਂ ਚੱਲ ਜਾਣਾ ਹੈ, ਬਟ ਤੁਹਾਡਾ ਪੈਸਾ ਤੁਹਾਡੇ ਨਾਲ ਨਹੀਂ ਜਾਂਦਾ, ਤੁਸੀਂ
अपनी कोई भी शौहरत जायदाद जमीन माल नहीं लैके जा सकते बट जो तुहाडी डोनेशन जो तुहाडी कंट्रीब्यूशन अज एक लैगेसी दे विच एक हिस्सा पा सकदी है वो तुसी जरूर छड़ के जा सकते हो ते ओदे बारे सोच के जरूर अपनी कंट्रीब्यूशन पाओ इस संस्था दे नाल जुड़ के उन्हां दी सपोर्ट जरूर करो मैं अपने सारे पैनलिस्ट नूं इत्थे एक बारी फिर थैंक यू कर दी हां थैंक यू तुसी टाइम कट के साडे नाल जुड़े साडे व्यूअर्स नूं दस्सिया की कुछ कम हो रहा है इन्नी जिथे बिल्डिंग्स हन काका जी तुसी सानूं दस्सिया कि किस तरह उन्हां दी मेंटेनेंस उन्हां दी अपग्रेड्स एनी बिल्डिंग्स यू नो कोई फैंसी तरीके दे नाल नहीं इन्हां दी अपग्रेड्स हुंदियां जो बेसिक नीड्स हैं उन्हां नूं ही करन लई कितनी फाइनेंशियल असिस्टेंस दी लोड हैगी ओदे लई थैंक यू फॉर शेयरिंग ओ इनफॉरमेशन तुसी साडे नाल शेयर कीती गुरचरण सिंह जज साहब जिन्हां ने रिसेंटली $20,000 दी कमिटमेंट कीती है उन्हां ने भी इस प्रोग्राम दे विच जुड़ के अपनी कंट्रीब्यूशन होर भी इनक्रीज कर लिए थैंक यू तुहाडा मेजर ते ऑफकोर्स सेवादार संस्था दे जसपाल सिंह जी मुक्ता जी तुसी सानूं दस्सिया कि किस तरह लोकां नूं अज अपने बारे थोड़ा जा कट सोच के इस संस्था बारे ज्यादा सोचना चाहिए है सपोर्ट करनी चाहिए सारियां नूं एक बारी फिर थैंक यू फॉर जॉइनिंग सत श्री अकाल वाहिगुरु जी का खालसा ते मैं इत्थे व्यूअर्स नूं दसना चाहुंदी एक बारी फिर रविदीप कौर मुक्ता जी दी इनफॉर्मेशन स्क्रीन ते तुसी जरूर नोट कर लो साडे लई कोई इस प्रोग्राम नूं लैके क्वेश्चंस कमेंट्स कंसर्न्स साडे नाल भी जुड़ सकदे हो info@justbroadcasting.com ashmita@justbroadcasting.com हुण मैनूं देओ इजाजत सत श्री अकाल